पंजाबी यूनिवर्सिटी का जो पुस्तक मेला है काफ़ी सालों तो लगातारता करके एक अपनी पहचान बना चुके है। हर पास किताबा ही किताबा ने जी, मेरा तो ध्यान बारी बारी खिंच रही ने किताबा। पंजाबी साहित की वो हस्ती जिदे करके पंजाबी यूनिवर्सिटी पटियाला दे नाल हमेशा एक जिक्र होंदा दलीप कौर टिवाणा होना का। ये वो 13B है जिथे उन्होंने जिंदगी का एक लंबा सफर तय किया। सानू थोड़ा जा बाबा ए फारसी प्रोफेसर कुलवंत सिंह जी बारे दसो। डॉक्टर कुलवंत सिंह असल में फारसी पंजाबी उर्दू अरबी भाषावां दे एक वड्डे ज्ञाता सी। गुरु ग्रंथ साहब नू परशियन दे विच अनुवाद दा जो सिलसिला सी उन्हां तों शुरू हुंदा है। इस तरह के बहुत सारे अजिहे प्रोजैक्ट सी जो डॉक्टर कुलवंत सिंह उन्हां ने किते। उन्हां दी साहित दे विच बहुत वड्डी देण है। उन्हां दा जो ज्ञान सी उस ज्ञान नू आपां जे कहना होवे तां उह ज्ञान दा सागर। ते जे आपां गल करिए प्रोफेसर गुरभगत सिंह जी दी, उन्हां बारे भी थानू थोड़ा जिहा दस्सो। डॉक्टर गुरभगत सिंह एक अजिही सदाबहार शख्सियत सी जिन्होंने जिस भी विषय पर काम किया, जिस भी विषय पर लिखा, जिस भी विषय पर बोले, वो अपने आप दे विच एक उस दा शिखर हो निकला। माँ बोली दे नाँ ते जिसका नाँ रखिया, माँ बोली दे नाँ ते जिसका नाँ रखिया, असी दिल विच उहदे सत्कार लई सुचा थां रखिया। सत श्री अकाल जी, प्रोग्राम साहित्यक तंदा विच तुहाडा स्वागत है। जिदे सत्कार लई असी दिल विच सुचा थां रखिया, असी उस धरती ते पवित्र धरती ते खड़े होए हां, पंजाबी यूनिवर्सिटी पटियाला। इस धरती नाल मेरा खास मोह आ, खास लगाव आ। इत्थों दे रुख लगदा मैनू जाणदे आ, इत्थों दी धरती, इत्थों दी हवा मैनू पहचाणदी आ। सो इस धरती ते आउण दी खास वजह जी, इस धरती ते अज एक पुस्तक मेला लग्या होया, मेला भी तुर फिर के वेखना। बाकी तुहानूं मैं दस देवां कि पंजाबी यूनिवर्सिटी दी पंजाब नूं, पंजाबीयत नूं बहुत वड्डी देण आ। इत्थों दे धरती तों बहुत वड्डे वड्डे लेखक राइटर होए ने। जे आपां गल करिए दलीप कौर टिवाणा जी की, तो वह भी इस यूनिवर्सिटी नाल तालुक रहा, उन्हों का भी लंबा समा इत्थे रहे ने। इस तो बिना प्रोफेसर गुलवंत सिंह जिन्हों बाबा ए फारसी कहा जाता, वह भी इस धरती नाल जुड़े हुए सन। जे आप गल करिए प्रोफेसर गुरभगत सिंह की, जिन्होंने श्री गुरु ग्रंथ साहिब जी नूं अंग्रेजी ट्रांसलेट करन दा उद्यम विढ़िया सी, वह भी इस धरती नाल जुड़े हुए सन। होर बड़ियां शख्सियतां ने साहित्य खेत्र दियां जिन्हां बारे आपां गलबात कर सकदे हां अज। ते अज साडे नाल इक खास शख्सियत भी पहुंची हुई आ जिन्हां नाल मैं तुहाडा तारुफ करवाउणा, तुसीं पहले ही मिले होए हो उहनां नाल। आपां इह मेला घूम के वेखणा ते इन्हां शख्सियतां बारे उहनां तों जानणा। स्वागत है जी तुहाडा प्रोफेसर अरविंदर ढिल्लों जी साडे नाल पहुंचे हुए ने, बकायदा नाभे तों चल के आए ने। बहुत बहुत शुक्रिया आदम जी, स्वागत जी तुहाडा। पहला तो इस गल की बहुत शुक्रिया कहना हुंदा ना, पैर जुत्ती ना पाउण वाली गल करी आ, नाभे तो बकायदा चल के आए ने। मैं कहा जी मैं पहुँचना यूनिवर्सिटी, तुसीं भी आयो। तो सर पहला तो यूनिवर्सिटी बारे दो शब्द, चार शब्द, जिन्हें मर्जी शब्द कहो। अदब जी, जब असीं पंजाबी यूनिवर्सिटी की गल करते हैं तो ये बारे दो चार शब्द नहीं, ये तो एक शब्दों का वो समुद्र है जिदे बारे जो कहना हो। सिर्फ तो सिर्फ एक विद्यक संस्था नहीं, यह इलम का वो अंबरी चिराग है जिन्हें इस चिराग की छोह मानी उसकी जिंदगी सफल हो गई, वह ज्ञान का भंडार हो गया, वह जिंदगी दफलता दाहों का एक पंध ही बन गया। यह वो जगह है हिंद दुनिया के जदों पंजाबी यूनिवर्सिटी का जिक्र आता है तो यह भाषा के नाते बनी दूजी वो यूनिवर्सिटी है जो अपने आप के एक पंजाबीयत पंजाबी माण वाली गल भी है। तो साढ़े वास्ते उस तो भी माण वाली गल है कि असी इस यूनिवर्सिटी विच पढ़े, इस दी आबो हवा हवा विच पले, तो इस दे प्रभाव सदका अज दे इस पुस्तक मेले विच उही खिच सानू फिर मोड़ लियाई है। जदों आपां दुबारा आउणे ना यूनिवर्सिटी, तां ओह इक फील जी आउंदी, जदों इत्थे पढ़दे हुंदे सी, मैं मास्टर्स करी आ जी इत्थों, इत्थे खड़े होणा इहदे सामणे, गुरु गोबिंद सिंह भवन दे सामणे खड़े होणा, तां इक अलग ही फील आउंदी है जी, चाह जिहा चढ़ जांदा। जे कहना होवे अज इत्थे आ के इस यूनिवर्सिटी में ऐ भी लगता अजे भी रंगा सगंधा च डुब जानी हाँ, याद आवे जद बीती बहार की गल, करावे चम दियां जुत्तियां पवावां उस दे पैरी, जे कोई मोड़ लियावे पहली बार की गल। इत्थे हर बार आके वह गल्लां, वह समां, वह साथी, वह यादां दा एक लंबा सिलसिला जो इत्थे पैर धरदे ही आपदे आप अखा सामने आ जाता। आप लंघ गए नूं दिल च एक खुशबू होंदी आ, याद दी होंदी आ, वो याद है ना, तो वह खुशबू दोबारा ताज़ा होंदी आ, उही रुखां तों उही हवावां लंघदियां लगदा है ना।
अरविंदर जी, मैं तीन शख्सियतों का नाम लिया। वैसे शख्सियत बहुत ने जिन्हों का तालुकात, जिन्हों का कह लो भी ये जुड़िया है पंजाबी यूनिवर्सिटी नाल रिश्ता रहा। पहला नाम उनका दलीप कौर टिवाणा जी, जो लंबा समा रहे कितने किहड़ा सीगा मकान नंबर ज जो भी इत्थे सी उन्होंने वह भी दस्यो। तो उस तो इलावा जिहड़ियां शख्सियतां मैं तीन दसियां, प्रोफेसर गुलवंत सिंह, प्रोफेसर गुरभगत सिंह, उन्हां बारे। जदों असीं पंजाबी यूनिवर्सिटी का जिक्र करते हैं, पंजाबीयत की गल करते हैं, पंजाबी भाषा की गल करते हैं, तो दलीप कौर टिवाणा वो नाँ है जो पंजाबी यूनिवर्सिटी पटियाला दे पहले वूमेन रिसर्च स्कॉलर सीगे, पहले PhD सीगे, पहले लैक्चरार सीगे, पहले मुखी पंजाबी विभाग सीगे, पहले डीन अकैडमिक सीगे, ते पहले पद्म श्री 36 साल की उम्र के साहित्य अकैडमी अवार्ड प्राप्त करने वाला, पहले सरस्वती अवार्ड प्राप्त करने वाले, मतलब एक बहुत ही लंबा सिलसिला जो पहला उन्हां तो शुरू हुंदा है। तो वह पहला सदका ही पंजाबी यूनिवर्सिटी ते दलीप कौर टिवाणा दोनों समान अंतर चलते हैं। जो पंजाबी यूनिवर्सिटी का जिक्र आता है तो दलीप कौर टिवाणा का जिक्र कुदरती नाल दी नाल हुंदा है। आखिरी पलों तक हाँ जी वह इस यूनिवर्सिटी का हिस्सा रहिंदे ने, ते लगभग 55 साल इस यूनिवर्सिटी के विच बिताउंदे है। बहुत सारिया गल्लां उन्हां बारे कही जा सकती ने। आदम जी उन्हां दी लेखनी बारे भी गल्लां बातां करांगे, उन्हां दे घर जिथे रहिंदे रहे यूनिवर्सिटी के जिहड़ा अलाउट होया सी उत्थे भी जावांगे आपां। तो थोड़ा थोड़ा जिम्मे जिन्ना क दलीप कौर टिवाणा जी बारे दसिया सानू, थोड़ा जहा बाबा ए फारसी प्रोफेसर गुलवंत सिंह जी बारे दसो। डॉक्टर दलीप कौर टिवाणा डॉक्टर गुलवंत सिंह उन्हां दे स्टूडेंट सीगे, कलीग भी रहे, उन्हां दे स्टूडेंट भी रहे। उन्हां दा जो रिश्ता सी उन्हां नाल बेटी वाला रिश्ता सी। तो मैं एक गल होर सांझी करनी चाहुंदा, जदों डॉक्टर गुलवंत सिंह इस जहान तो रुखसत हुंदे आ उस समय मैडम ने एक उन्होंने बारे शब्द चित्र लिखा थी। मैं उस शब्द चित्र के जो आखिरी सत्र है वो ये सत्र सी कि मैनू इस तरह लगता है कि अज मेरा बाप इस जहान तो रुखसत होया। एक अध्यापक वजों, एक गुरु वजों उन्हां दा इस तरह का रिश्ता अखीर तक रहा कि उस सत्कार के रिश्ते उस विद्वान जिन्होंने बाबा फारसी कहा जाता है उस शख्स नाल उन्हां दा एक बहुत नेड़ता दा रिश्ता रहा। तो मैडम हमेशा कहा करते सी कि मेरी शख्सियत दे उत्ते डॉक्टर गुलवंत सिंह होना दा एक वड्डा प्रभाव रहा। कहिंदे उन्हां नूं कोई कई बार फारसी का जे किसी ना समझ लगती सीगी तो उन्हां कोले पहुँच जाते सी उन्हां तों पुछण वास्ते। डॉक्टर गुलवंत सिंह असल में फारसी, पंजाबी, उर्दू, अरबी भाषावां दे एक वड्डे ज्ञाता सी। जदों उन्होंने एक वड्डा प्रोजैक्ट किया गुरु ग्रंथ साहब नूं परशियन दे विच अनुवाद दा जो सिलसिला सी उन्हां तों शुरू हुंदा। इस तरह के बहुत सारे अजिहे प्रोजैक्ट सी जो डॉक्टर गुलवंत सिंह उन्होंने किए। उन्हां दी साहित दे विच बहुत वड्डी देण है। उन्हां दा जो ज्ञान सी उस ज्ञान नूं आपां जे कहना होवे तां उह ज्ञान दा सागर सी। सागर सन। तो जे आपां गल करिए प्रोफेसर गुरभगत सिंह जी दी, उन्हां बारे भी थानूं थोड़ा जिहा दसो जी चंद क शब्दां च। डॉक्टर गुरभगत सिंह होनी पंजाबी यूनिवर्सिटी के अंग्रेजी विभाग के वो शख्स सी जिन्होंने लंबा समा इस यूनिवर्सिटी के बिताया, बहुत सारा अनुवाद का काम किया। पर अपने आप के उन्होंने एक वड्डा काम जो गुरु ग्रंथ साहब का जो ट्रांसलेशन करते हैं। हाँ जी, असल दे विच कई इंसान इस करके जाने जाते हैं कि उन्हों की एक खास किसी साहित्य की खास विधा दे विच कोई देन होवे। पर कुछ शख्स अजिहे होंदे है कि जदों वह जिस भी विषय से बोलते हैं, जिस भी विषय से गल करते हैं, साहित्य की किसी विधा से गल करते हैं, तो वह उस विधा दे विच जो उन्हों की परिपक्वता है, जो उन्हों का ज्ञान है, जो उन्हों को एक उस ज्ञान का खजाना है, इस तरह लगता कि यह इस ही विषय के बाहर ने। डॉक्टर गुरभगत सिंह एक अजिही सदाबहार शख्सियत सी जिन्होंने जिस भी विषय पर काम किया, जिस भी विषय पर लिखा, जिस भी विषय पर बोले, वो अपने आप दे विच एक उस दा शिखर हो निबड़ शिखर हो निबड़िया। सो जे गल करिए पंजाबी यूनिवर्सिटी पटियाला दी, तां अज मेला लग्या होया, तो मेले च की वेखण नूं मिलूगा? पंजाबी यूनिवर्सिटी का एक अपना अलग किस्म का सभ्याचार है जी। ये सिर्फ तो सिर्फ जिमें मैं थोड़ा दसिया कि एक यूनिवर्सिटी नहीं, एक विद्यक संस्था नहीं, यह पंजाबीयत की वह अलंबरदार संस्था है जिसने पंजाबीयत के प्रसार लई जी संसार पद्धर से इस भाषा के लिए काम किया। बहुत सारिया अजिहिया खोज पुस्तक, बहुत सारे अनुवाद, बहुत सारे ग्रंथा के अनुवाद, बहुत सारिया जो
ਸਾਡੇ ਫਕੀਰਾਂ ਦੀਆਂ ਜਾਂ ਜੋ ਸੂਫੀਜ਼ਮ ਦੀਆਂ ਬਹੁਤ ਸਾਰਾ ਜੋ ਕੰਮ ਉਸ ਤੇ ਅਨੁਵਾਦ ਕੀਤਾ, ਬਹੁਤ ਕੰਮ ਕੀਤਾ। ਸਭ ਤੋਂ ਵੱਡੀ ਚੀਜ਼ ਜੋ ਮੈਨੂੰ ਲੱਗਦੀ ਹੁੰਦੀ ਹੈ, ਤੁਸੀਂ ਵੀ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਰਹੇ ਹੋ, ਬਹੁਤ ਸਾਰੇ ਹੋਰ ਵੀ ਲੋਕ ਇਸ ਯੂਨੀਵਰਸਿਟੀ ਦਾ ਹਿੱਸਾ ਰਹੇ ਹੈ, ਇੱਥੋਂ ਪੜ੍ਹਨ ਵਾਲਿਆਂ ਨੇ ਜਿੱਥੇ ਵੀ ਗਏ ਉਹਨਾਂ ਨੇ ਇਸ ਯੂਨੀਵਰਸਿਟੀ ਦੇ ਸੱਭਿਆਚਾਰ ਨੂੰ ਪ੍ਰਫੁੱਲਿਤ ਕੀਤਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਨਾਲ ਗੱਲ ਕਰਦਾ, ਕੈਨੇਡਾ ਦੇ ਵਿੱਚ ਅੱਜ ਪੰਜਾਬੀ ਯੂਨੀਵਰਸਿਟੀ ਦੀ ਇੱਕ ਚੈਪਟਰ ਬਣਿਆ ਹੋਇਆ ਓਲਡ ਸਟੂਡੈਂਟਸ ਐਸੋਸੀਏਸ਼ਨ ਦਾ, ਮੈਨੂੰ ਸਬੱਬੀ ਔਰਸ ਦੇ ਵਿੱਚ ਜਾਣ ਦਾ ਮੌਕਾ ਵੀ ਮਿਲਿਆ। ਜਦੋਂ ਕਿਸੇ ਦੂਜੇ ਮੁਲਕ ਦੇ ਵਿੱਚ ਕਿਸੇ ਸੰਸਥਾ ਦੇ ਵਿਦਿਆਰਥੀ ਇਕੱਠੇ ਹੁੰਦੇ ਆ, ਉਸ ਸੰਸਥਾ ਦੇ ਬੀਤੇ ਦਿਨਾਂ ਨੂੰ ਯਾਦ ਕਰਦੇ ਨੇ, ਤਾਂ ਕੁਦਰਤੀ ਤੌਰ ਦੇ ਉੱਤੇ ਉਸ ਮੁਲਕ ਦੇ ਵਿੱਚ ਇੱਕ ਸੰਦੇਸ਼ ਜਾਂਦਾ ਹੈ ਕਿ ਇਹ ਲੋਕ ਆਪਣੀ ਭਾਸ਼ਾ, ਆਪਣੇ ਸੱਭਿਆਚਾਰ, ਆਪਣੀ ਸਿਹਤ, ਆਪਣੀ ਵਿੱਦਿਅਕ ਸੰਸਥਾਵਾਂ ਨੂੰ ਕਿਸ ਹੱਦ ਤੱਕ ਚਾਹੁੰਦੇ ਨੇ ਅਤੇ ਕਿਸ ਹੱਦ ਤੱਕ ਇਹ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ। ਪੰਜਾਬੀ ਯੂਨੀਵਰਸਿਟੀ ਦਾ ਉਹ ਵਿਲੱਖਣ ਸੱਭਿਆਚਾਰ, ਇੱਥੋਂ ਦੇ ਪੜ੍ਹੇ ਵਿਦਿਆਰਥੀਆਂ ਦਾ ਸੱਭਿਆਚਾਰ ਆਪਦੇ ਆਪ ਦੇ ਵਿੱਚ ਇਸ ਸੰਸਥਾ ਦਾ ਮਾਣ ਵੀ ਵਧਾਉਂਦਾ ਅਤੇ ਇਹ ਵੀ ਦੱਸਦਾ ਕਿ ਇਸ ਸੰਸਥਾ 'ਚ ਪੜ੍ਹੇ ਲਿਖੇ ਪੜ੍ਹੇ ਲੋਕ, ਇਸ ਸੰਸਥਾ ਨਾਲ ਜੁੜੇ ਲੋਕ ਆਪਣੀਆਂ ਜੜ੍ਹਾਂ ਨਾਲ ਕਿਸ ਕਦਰ ਜੁੜੇ। ਹੁੰਦੇ ਰਹਿਣਗੇ ਮੇਲ ਜਹਾਂ ਅੰਦਰ ਤੇ ਜਿਉਂਦਿਆਂ ਜੀ ਹਜ਼ਾਰ ਮੇਲੇ, ਮੇਲਾ ਉਸ ਨੂੰ ਆਖਦੀ ਇਹ ਦੁਨੀਆ ਜਿਹੜਾ ਵਿਛੜ ਗਿਆ ਦੇ ਯਾਰ ਮੇਲੇ। ਜਿਹਨੇ ਇਸ ਜਹਾਨ ਵਿੱਚ ਮੇਲ ਹੋਇਆ ਤਾਂ ਹੋਣਗੇ ਵਿੱਚ ਦਰਬਾਰ ਮੇਲੇ, ਅਤੇ ਮਿਲ ਕੇ ਫਿਰ ਨਾ ਵਿਛੜਾਂਗੇ ਜੀ ਰੱਬ ਸੱਚਾ ਇੱਕ ਵਾਰ ਮੇਲੇ। ਪਟਿਆਲਾ ਯੂਨੀਵਰਸਿਟੀ ਦੇ ਮੇਲੇ 'ਤੇ ਅੱਜ ਆਪਣਾ ਮੇਲ ਹੋਇਆ ਜੀ। ਸੋ ਐਂਟਰੀ ਕਰਦਾ ਹੀ ਕਿੱਡੇ ਸੋਹਣੇ ਕਹਿ ਲਓ ਵੀ ਪੋਸਟਰ ਬਣਾ ਬਣਾ ਕੇ ਲਾਏ ਹੋਏ ਆ। ਇਹ ਪੋਸਟਰ ਬਣਾ ਕੇ ਆਪਾਂ ਕਾਲਜ, ਆਪਾਂ ਜਦੋਂ ਹੋਸਟਲ 'ਚ ਹੁੰਦੇ ਸੀ ਉਦੋਂ ਵੀ ਲਾਉਂਦੇ ਹੁੰਦੇ ਸੀਗੇ, ਉਦੋਂ ਵੀ ਲਾਉਂਦੇ ਸੀਗੇ ਅਕਸਰ ਆਪਣੇ ਸਟੱਡੀ ਟੇਬਲ ਦੇ ਸਾਹਮਣੇ ਇਹੋ ਜਿਹੇ। ਇਹ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿਹਨਾਂ ਤੋਂ, ਹੈ ਨਾ, ਜਿਹੜੀਆਂ ਕੋਈ ਚਾਰ ਸਤਰਾਂ ਕੋਈ ਮੋਟੀਵੇਸ਼ਨ ਦੀਆਂ ਲੱਗੀਆਂ ਹੋਣ, ਕੋਈ ਕੁਦਰਤ ਨਾਲ ਮੇਲ ਖਾਂਦੀਆਂ ਲੱਗੀਆਂ ਹੋਣ, ਅਹਿਸਾਸਾਂ ਬਾਰੇ। ਬਿਲਕੁਲ, ਅਹਿਸਾਸਾਂ ਬਾਰੇ। ਅਤੇ ਆਦਮ ਜੀ ਮੈਨੂੰ ਇੱਕ ਲਾਈਨ ਯਾਦ ਆ ਗਈ, ਹੋਸਟਲ ਦੇ ਇੱਕ ਖਿੜਕੀ ਦੇ ਉੱਤੇ ਸਤਰਾਂ ਲਿਖੇ ਹੁੰਦੇ ਸੀ ਜਿਹਨਾਂ ਦਿਨਾਂ 'ਚ ਪੜ੍ਹਦੇ ਸੀ। ਸ਼ਾਮੀ ਉਦਾਸ ਹੋਣਾ ਅਤੇ ਬਾਰੀ 'ਚ ਜਾ ਖਲੋਣਾ, ਲੱਗਦਾ ਤੂੰ ਦਿਲ ਨੂੰ ਲਾ ਲਿਆ ਹੈ ਸੂਰਜ ਦਾ ਅਸਤ ਹੋਣਾ। ਉੱਥੋਂ ਕਿਉਂਕਿ ਉਸ ਤੋਂ ਸੂਰਜ ਅਸਤ ਹੁੰਦਾ ਹੋਸਟਲ ਦੇ ਉਸ ਕਮਰੇ ਤੋਂ ਦਿਸਦਾ, ਤਾਂ ਇਹ ਲਾਈਨਾਂ ਬੜੀਆਂ ਖੂਬਸੂਰਤ ਲੱਗਦੀਆਂ ਸੀ। ਕੁਛ ਉਮਰ ਸੀ ਅਤੇ ਕੁਛ ਦੌਰ ਹੁੰਦਾ, ਅਤੇ ਹਾਂ ਅੱਜ ਉਹ ਮੇਲਿਆਂ ਦੇ ਵਿੱਚ ਉਹੀ ਯਾਦਾਂ ਫਿਰ ਤਾਜ਼ਾ ਹੋ ਰਹੀਆਂ ਨੇ। ਉਮਰ ਲੰਘ ਜਾਂਦੀ ਹੈ ਹੈ ਨਾ, ਬੀਤ ਜਾਂਦਾ ਸਮਾਂ, ਹੈ ਨਾ, ਫਿਰ ਆਪਾਂ ਉਹ ਪੁਰਾਣੇ ਨੂੰ ਉਹਦੇ 'ਚ ਕੋਈ ਕੁਝ ਅਹਿਸਾਸ ਹੀ ਲੱਭਦੇ ਆ। ਕੁਛ ਪਲ ਸਮੇਂ ਦੇ ਜ਼ਿੰਦਗੀ ਦੇ ਉਹ ਅਹਿਸਾਸ ਹੁੰਦੇ ਆ ਜੋ ਕਿਸੇ ਵੀ ਮੋੜ 'ਤੇ ਜਦੋਂ ਤੁਸੀਂ ਉਹਨਾਂ ਰਾਹਾਂ 'ਤੇ ਆਉਂਦੇ ਹੋ ਤਾਂ ਉਹ ਤੁਹਾਡੇ ਅਹਿਸਾਸ ਦਾ ਹਿੱਸਾ ਬਣੇ ਰਹਿੰਦੇ ਨੇ ਅਤੇ ਉਹ ਯਾਦਾਂ ਉਸੇ ਤਰ੍ਹਾਂ ਤੁਹਾਡੇ ਨਾਲ ਤੁਰ। ਬਿਲਕੁਲ ਬਿਲਕੁਲ ਬਿਲਕੁਲ, ਕਿੰਨੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ। ਅੱਛਾ, ਬੱਚਿਆਂ ਨੂੰ ਆਪਾਂ ਲਿਖਣਾ ਸਿਖਾਉਂਦੇ ਹਾਂ, ਹੈ ਨਾ, ਬੱਚੇ ਕੰਧਾਂ ਦੇ ਉੱਤੇ ਨਾ ਆਪਣੀ ਆਪਦੀਆਂ ਪੇਂਟਿੰਗਾਂ ਬਣਾਉਂਦੇ ਰਹਿੰਦੇ ਆ, ਉਹ ਉਹਨਾਂ ਦੇ ਵਿੱਚੋਂ ਕਲਾ ਕਿਸੇ 'ਚੋਂ ਕੋਈ ਆਰਟਿਸਟ। ਕਲਾ ਦਾ ਜਨਮ ਹੀ ਅਸਲ 'ਚ ਇਸ ਤਰ੍ਹਾਂ ਹੁੰਦਾ। ਹਾਂਜੀ, ਜਦੋਂ ਤੁਸੀਂ ਕ੍ਰੀਏਟਿਵ ਜੋ ਚੀਜ਼ ਹੁੰਦੀ ਉਹ ਆਪਦੇ ਆਪ ਬਾਹਰ ਆਉਂਦੀ ਹੈ। ਹਾਂ, ਭਾਸ਼ਾ ਸਾਹਿਤ ਵੀ ਇਸੇ ਤਰ੍ਹਾਂ ਰਚਿਆ ਜਾਂਦਾ ਹੈ। ਸਾਹਿਤ ਵੀ ਰਚਿਆ ਜਾਂਦਾ। ਅੱਛਾ, ਸਾਹਿਤ ਬਾਰੇ ਬੜੀਆਂ ਗੱਲਾਂ ਹੁੰਦੀਆਂ ਵੀ ਸਾਹਿਤ ਪੜ੍ਹੋ ਜੀ, ਕਿਤਾਬਾਂ ਨਾਲ ਜੁੜੋ ਜੀ, ਪਰ ਇਹ ਕੋਈ ਨਹੀਂ ਦੱਸਦਾ ਵੀ ਕੀ ਪੜ੍ਹਿਆ ਜਾਵੇ। ਤੁਸੀਂ ਮਾੜਾ ਜਿਹਾ ਮੈਨੂੰ ਗਾਈਡ ਕਰੋ ਵੀ ਇੰਟਰਸਟ ਕਿਵੇਂ ਡਿਵੈਲਪ ਹੁੰਦਾ, ਕਿਹੜੇ ਕਿਹੜੇ ਤਰ੍ਹਾਂ ਤੁਹਾਨੂੰ ਤੁਸੀਂ ਪਤਾ ਲੱਗ ਸੋਚ ਸਕਦੇ ਹੋ ਵੀ ਆਪਦੇ ਬਾਰੇ ਵੀ ਮੈਨੂੰ ਕੀ ਪੜ੍ਹਨਾ ਪਸੰਦ ਆ, ਤਾਂ ਕਿਵੇਂ ਆਪਾਂ ਸਾਹਿਤ ਨੂੰ ਚੁਣ ਸਕਦੇ ਹਾਂ ਵੀ ਇਹ ਚੀਜ਼ ਮੈਂ ਪੜ੍ਹਾਂ। ਦੇਖੋ, ਸਾਹਿਤ ਦੀਆਂ ਬਹੁਤ ਸਾਰੀਆਂ ਵਿਧਾਵਾਂ ਨੇ। ਕਵਿਤਾ ਹੈ, ਕਹਾਣੀ ਹੈ, ਨਾਵਲ ਹੈ, ਨਾਵਲਟ ਨੇ, ਛੋਟੀ ਕਹਾਣੀ ਹੈ, ਗਜ਼ਲ ਹੈ, ਹਰ ਤਰ੍ਹਾਂ ਦਾ ਸਾਹਿਤ ਹੁੰਦਾ। ਅੱਜ ਤਾਂ ਇੱਕ ਅਸਲ ਦੇ ਬਿੰਦੂ ਬਿੰਦੂ ਕਹਾਣੀ ਵੀ ਆ ਗਈ, ਕਹਿੰਦੇ ਇੱਕ ਸਤਰ ਦੀ ਕਹਾਣੀ, ਇੱਕ ਸਤਰ ਦੀ ਕਹਾਣੀ ਵੀ ਆ ਗਈ, ਨਾਟਕ ਵੀ ਸਾਹਿਤ ਦੀ ਵਿਧਾ। ਪਰ ਸਹੀ ਮਾਇਨਿਆਂ ਦੇ ਵਿੱਚ ਜਿਹੜਾ ਸਾਹਿਤ ਹੈ ਉਹ ਤੁਹਾਡੀਆਂ ਸਮਾਜ ਦੀਆਂ ਜੋ ਸਮਕਾਲੀ ਪ੍ਰਸਥਿਤੀਆਂ ਨੇ ਉਹਨਾਂ ਸਮਕਾਲੀ ਪ੍ਰਸਥਿਤੀਆਂ ਨੂੰ ਵੀ ਪੇਸ਼ ਕਰਦਾ ਹੋਵੇ, ਅਤੇ ਸਾਡਾ ਜੋ ਇੱਕ ਅਮੀਰ ਸੱਭਿਆਚਾਰ ਹੈ, ਸਾਡੀ ਇੱਕ ਵਿਰਾਸਤ ਹੈ, ਉਸ ਵਿਰਾਸਤ ਨਾਲ ਜੋੜਦਾ ਹੋਵੇ, ਚਾਹੇ ਉਹ ਸਾਹਿਤ ਦੀ ਵਿਧਾ ਕੋਈ ਵੀ ਹੋ ਸਕਦੀ ਹੈ। ਜੇ ਸਾਹਿਤ ਸਮਕਾਲੀ ਪ੍ਰਸਥਿਤੀਆਂ ਦੀ ਨਿਸ਼ਾਨਦੇਹੀ ਨਹੀਂ ਕਰਦਾ, ਉਹਨਾਂ 'ਤੇ ਕਿੰਤੂ ਪਰੰਤੂ ਨਹੀਂ ਕਰਦਾ, ਉਹ ਸਵਾਲ ਨਹੀਂ ਉਠਾਉਂਦਾ ਹੈ ਜੋ ਸਮਕਾਲੀ ਕਰੂਰਤਾ ਨਾਲ, ਸਮਕਾਲੀ ਸਰੋਕਾਰਾਂ ਦੀ ਗੱਲ ਨਹੀਂ ਕਰਦਾ, ਤਾਂ ਮੇਰੇ ਖਿਆਲ ਦੇ ਵਿੱਚ ਉਹ ਸਾਹਿਤ ਹੈ ਹੀ। ਪਰ ਜਦੋਂ ਅਸੀਂ ਚੋਣ ਕਰਨੀ ਹੈ ਤਾਂ ਅਸੀਂ ਕਿਸ ਤਰ੍ਹਾਂ ਦੇ ਸਾਨੂੰ ਮਨੋਭਾਵ ਨੇ, ਕਿਸ ਤਰ੍ਹਾਂ ਦੇ ਸਾਨੂੰ। ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਮੈਂ ਵਿੱਚ ਟੋਕ ਰਿਹਾ। ਖੈਰ, ਪਤਾ ਜੇ ਆਪਾਂ ਕਿਸੇ ਨੂੰ ਕਹਿੰਦੇ ਜੀ ਮੈਂ ਕਿਤਾਬ ਪੜ੍ਹਨੀ ਆ, ਕਹਿ ਦੇਣਗੇ ਅੱਛਾ ਮੇਰਾ ਦਾਗਿਸਤਾਨ ਪੜ੍ਹ ਲਓ, ਕਿਉਂਕਿ ਹਰੇਕ ਦੇ ਮੂੰਹ 'ਤੇ ਉਹ ਚੜ੍ਹੀ ਹੁੰਦੀ ਹੈ, ਮੇਰਾ ਦਾਗਿਸਤਾਨ ਪੜ੍ਹ ਲਓ ਜੇ ਕਿਸੇ ਨੇ ਕਿਤਾਬ ਪੜ੍ਹਨੀ ਆ। ਜੇ ਕਹਿਣਗੇ ਪੋਇਟਰੀ 'ਚ, ਅੱਛਾ ਇੱਦਾਂ ਕਰੋ ਸ਼ਿਵ ਕੁਮਾਰ ਦੀ ਕਿਤਾਬ ਚੱਕ ਲਓ, ਲੂਣਾ ਚੱਕ ਲਓ, ਕੋਈ ਵੀ ਚੱਕ ਲਓ, ਬਿਰਹਾ ਤੂੰ ਸੁਲਤਾਨ ਚੱਕ ਲਓ। ਜੇ ਕੋਈ ਹੋਰ ਰੈਵੋਲਿਊਸ਼ਨਰੀ ਪੜ੍ਹਨਾ, ਪਾਸ਼ ਨੂੰ ਪੜ੍ਹ ਲਓ। ਮਤਲਬ ਉਹ ਚਾਰ ਕੁ ਨਾਮ ਹੀ ਹੁੰਦੇ ਆਪਣੇ ਜ਼ੁਬਾਨ ਦੇ ਉੱਤੇ, ਅਤੇ ਪੜ੍ਹਨ ਵਾਲਾ ਉਹ ਪੜ੍ਹ ਕੇ ਫਿਰ ਹੋਰ ਕੋਈ ਰਾਈਟਰ ਨੂੰ ਹੱਥ ਪਾਉਣ ਦੇ ਕਹਿ ਲਓ ਵੀ ਉਹ ਰਹਿੰਦਾ ਹੀ ਨਹੀਂ, ਕਹਿੰਦਾ ਜਦੋਂ ਪਹਿਲਾਂ ਹੀ ਸ਼ਿਵ ਨੂੰ ਪੜ੍ਹ ਲਿਆ। ਹੈ ਨਾ, ਅਸੀਂ ਇੱਕ ਧਾਰਨਾ ਬਣਾ ਲੈਂਦੇ ਹਾਂ
उस धारणा असी तोड़ना नहीं चाहते। असल दे विच जदों असी कहने भी शिव पढ़ना चाहिए, बिल्कुल पढ़ना चाहिए, जे शिव ने बिरह ते लिखिया तो वह अपने आप दे विच एक सिखर सी, पर जब असी पास नू पढ़ना है तो वह जदों जिहड़ा साम्राज्यवादी ताकतां ने जां मौके दीआं जो हालात ने उन्हां हालातां दे उत्ते कविता लिखदा है तां उह अब उस तरह की कविता है, एक जुझारवादी कविता है। पर यह सारिया कवितावां दा पाश की कविता का शिव की कविता का एक अलग अलग एंगल है, वह अपनियां समकाली परिस्थितियां ते आवाज़ भी उठाउंदा है ते उन्हां क्रूरतावां दे विरुद्ध लड़दे भी ने। जे पाश ने कविता लिखी तो उन्हें उस समय के दौर के उन्हां हालातों के उन्हां नूं सामना भी किया, तो वह सिट्टा यह होया कि उस नूं गोली का शिकार होना पिया। असल दे विच जिहड़ी इह चीज़ है ये कह देना कि आ पढ़ो, यह असी किसी व्यक्ति वास्ते निजी तौर पर निश्चित नहीं कर सकते कि वह व्यक्ति यह पढ़ूगा। तुसी आर्थिक विज्ञान नाल जुड़े हो, तुसी समाजिक नाल विज्ञान नाल जुड़े हो, तुसी सभ्याचार ते पढ़ना चाहते हो, थोड़ा इंट्रस्ट की है, तो उस तरह का साहित ही पढ़िया जाता है, उस तरह के साहित नूं ही बंदा ग्रहण करता है, तो उस तरह के साहित नाल ही समाज नूं सेध दिंदा है। कहने दा मतलब पहला इंट्रस्ट डिवेलप करना पैना, इंट्रस्ट भी डिवेलप करना पैना, तो असी किस तरह का पढ़ना की चाहते हैं, साढ़े सामने परोसिया की है, तलाशना सी है, साहित बहुत तरह का रचा जा रहा है, तरह का है जी, कहते पिछे लिखा हुआ है जो बलदेव सिंह सड़कनामा एक पुस्तक लिखता सड़कनामा तो नाल सड़कनामा सड़कनामा फिर वो एक औरत की स्थिति के उत्ते लाल बत्ती वर्गा नावल लिखता है, तो बहुत सारे मेरे ख्याल पढ़ने वाली चीजा ने। दिलीप कौर टिवाणा का सारा का सारा साहित अपने आप कंट्रोवर्सी जी भी हुई सी किताब महाराजा रणजीत सिंह जी लैके, वह भी सी है ना साहित दे विच ਹੁੰਦਾ ਹੀ ਰਹਿੰਦਾ। ਸਿਆਸਤ ਇੱਕ ਟ੍ਰੈਂਡ ਬਣ ਗਿਆ, ਕੁਛ ਚੀਜ਼ਾਂ ਦੇ ਉੱਤੇ ਕਿੰਤੂ ਪ੍ਰੰਤੂ ਹੁੰਦਾ, ਸਾਹਿਤ ਦੇ ਵਿੱਚ ਵੀ ਇਹ ਅਕਸਰ ਹੁੰਦਾ ਰਹਿੰਦਾ, ਪਰ ਸਾਨੂੰ ਆਪਣਾ ਨਜ਼ਰੀਆ ਚਾਹੀਦਾ ਹੋਵੇ। ਬਿਲਕੁਲ, ਮੈਂ ਪਿੱਛੇ ਤੁਹਾਨੂੰ ਵਿਖਾ ਰਿਹਾ ਸੀ ਉਹ ਲਿਖਿਆ ਹੋਇਆ, ਕਹਿੰਦਾ ਕਿਤਾਬਾਂ ਵਰਗਾ ਕੋਈ ਜਹਾਜ਼ ਨਹੀਂ ਜੋ ਸਾਨੂੰ ਦੇਸ਼ ਦੇਸ਼ਾਂਤਰ ਤੋਂ ਪਾਰ ਲੈ ਜਾਂਦਾ। ਇੱਦਾਂ ਹੀ ਕਿੱਡੇ ਸੋਹਣੇ ਲਿਖੇ ਹੋਏ ਨੇ ਕਿਤਾਬਾਂ ਬਾਰੇ। ਗੁਰਬਖਸ਼ ਸਿੰਘ ਪ੍ਰੀਤਲੜੀ ਉਹਨਾਂ ਦੇ ਇੱਕ ਬਹੁਤ ਵਧੀਆ ਵਿਚਾਰ ਸੀ ਕਿ ਜਿਸ ਤਾਦਾਦ ਦੇ ਨਾਲ ਸਮਾਜ ਦੇ ਵਿੱਚੋਂ ਲਾਇਬ੍ਰੇਰੀਆਂ ਖਤਮ ਹੁੰਦੀਆਂ ਨੇ, ਉਸ ਤਾਦਾਦ ਦੇ ਨਾਲ ਉਸ ਸਮਾਜ ਦੇ ਵਿੱਚ ਜੇਲ੍ਹਾਂ ਅਤੇ ਹੌਸਪਿਟਲ ਵੱਧਦੇ ਆ। ਜੇ ਤੁਸੀਂ ਇਸ ਚੀਜ਼ ਨੂੰ ਅੱਜ ਦੇ ਪ੍ਰਸੰਗ 'ਚ ਦੇਖੋ ਤਾਂ ਤੁਹਾਨੂੰ ਬਿਲਕੁਲ ਸਹੀ ਦਿਖਾਈ ਦਿੰਦਾ। ਸੋ ਲਾਇਬ੍ਰੇਰੀ ਪੁਸਤਕ ਸੱਭਿਆਚਾਰ ਪੈਦਾ ਕਰਨ ਦੇ ਵਿੱਚ ਪੁਸਤਕ ਮੇਲੇ ਬਹੁਤ ਵੱਡਾ ਯੋਗਦਾਨ ਹੈ, ਪਰ ਸਾਨੂੰ ਇਹ ਇਹਨਾਂ ਮੇਲਿਆਂ ਨਾਲ ਜੁੜਨਾ ਪਊਗਾ, ਇਹਨਾਂ ਦਾ ਦਾਇਰਾ ਵੱਡਾ ਕਰਨਾ ਪਊਗਾ, ਇਹ ਯੂਨੀਵਰਸਿਟੀਆਂ ਤੋਂ ਲੈ ਕੇ ਪਿੰਡਾਂ ਤੱਕ ਜਦ ਪੁਸਤਕ ਮੇਲੇ ਜਾਣਗੇ। ਅੱਛਾ, ਯੂਨੀਵਰਸਿਟੀ ਦੀ ਖਾਸੀਅਤ ਇਹ ਹੁੰਦੀ ਆ ਢਿੱਲੋਂ ਸਰ, ਕਹਿੰਦੇ ਯੂਨੀਵਰਸਿਟੀ 'ਚ ਮੈਂ ਪੜ੍ਹਦਾ ਰਿਹਾ, ਅਖੀਰ ਦੇ ਵਿੱਚ ਜਾ ਕੇ ਨਾ ਮੈਂ ਮੇਰਾ ਜੋ ਰਿਸਰਚ ਵਰਕ ਸੀਗਾ ਮੈਂ ਲਾਇਬ੍ਰੇਰੀ ਬੈਠਣ ਲੱਗਿਆ, ਮੈਨੂੰ ਉੱਥੇ ਇੱਕ ਦੋਸਤ ਮਿਲਿਆ, ਕਹਿੰਦਾ ਜੇ ਤੁਸੀਂ ਯੂਨੀਵਰਸਿਟੀ ਆ ਕੇ ਲਾਇਬ੍ਰੇਰੀ ਵਿੱਚ ਬੈਠ ਕੇ ਪੜ੍ਹੇ ਨਹੀਂ ਤਾਂ ਤੁਸੀਂ ਯੂਨੀਵਰਸਿਟੀ ਹੀ ਨਹੀਂ ਆਏ। ਬਿਲਕੁਲ ਸਹੀ ਹੈ ਪ੍ਰੋਫੈਸਰ ਗੰਧਾ ਸਿੰਘ, ਲਾਇਬ੍ਰੇਰੀ ਅਸਲ ਦੇ ਵਿੱਚ ਪੁਸਤਕਾਂ ਪੜ੍ਹਨ ਨਾਲ ਹੀ ਸਾਰਾ ਕੁਛ ਨਹੀਂ ਹੁੰਦਾ, ਜਦ ਅਸੀਂ ਪੁਸਤਕਾਂ ਦੇ ਮਾਨਣਾ ਉਹਨਾਂ ਨੂੰ, ਉਹਨਾਂ ਦੀ ਸੰਗਤ ਮਾਣਦੇ ਹਾਂ, ਜਿਉਣਾ ਉਹਨਾਂ ਨੂੰ ਕਿਤਾਬੇ ਜਾਂ ਗੁਲਜ਼ਾਰ ਸਾਹਿਬ ਦੀ ਲਾਈਨ ਨੇ, ਕਿਤਾਬੇ ਜਾਂਗਤੀ ਹੈ ਬੰਦਲ ਮਾਰੀ ਕੇ ਸ਼ੀਸ਼ੋ ਤੇ, ਕਿਤਾਬੇ ਕੁਛ ਕਹਿਣਾ ਚਾਹਤੀ ਹੈ ਤੁਹਾਰੇ ਸਾਥ ਰਹਿਣਾ ਚਾਹਤੀ ਹੈ। ਹਾਏ ਹਾਏ, ਦੇਖੀ ਆਪਾਂ ਫਿਰ ਕਿਤਾਬੇ ਕਿਆ ਕਹਿਣਾ ਚਾਹਤੀ ਹੈ। ਮੇਲਾ ਤੁਰ ਫਿਰ ਕੇ ਵੇਖੀਦਾ ਹੁੰਦਾ ਤੇ ਤੁਰ ਫਿਰ ਕੇ ਵੇਖਦੇ ਆ ਮੇਲਾ, ਤੇ ਸਟਾਰਟਿੰਗ ਦੇ ਵਿੱਚ ਬੜੇ ਸੋਹਣੇ ਪੋਸਟਰ ਲੱਗੇ ਹੋਏ ਸੀਗੇ, ਅੱਗੇ ਕਿਤਾਬਾਂ ਦੀਆਂ ਸਟਾਲਾਂ ਸ਼ੁਰੂ ਹੋ ਗਈਆਂ, ਤੇ ਤੁਸੀਂ ਤਾਂ ਮੈਨੂੰ ਲੱਗਦਾ ਪਹਿਲਾਂ ਕਿਤਾਬਾਂ ਖਰੀਦ ਵੀ ਲਈਆਂ ਨੇ, ਹਨਾ ਜੀ? ਪਾਸ਼ ਦਾ ਆਹ ਮੇਰਾ ਦਾਗਿਸਤਾਨ ਦਾ, ਮੈਂ ਤੁਹਾਨੂੰ ਕਿਹਾ ਸੀ ਭਾਗ ਇੱਕ ਭਾਗ ਦੋ, ਹਨਾ? ਇਹਦਾ ਅਕਸਰ ਜੇ ਕੋਈ ਪੁੱਛਦਾ ਨਾ ਵੀ ਕਿਹੜੀ ਕਿਤਾਬ ਪੜ੍ਹੋ, ਕਹਿੰਦੇ ਮੇਰਾ ਦਾਗਿਸਤਾਨ ਪੜ੍ਹ ਲਓ, ਪੜ੍ਹੀ ਜਾਂਦੀ ਹੈ ਆਪਦੇ ਆਪ ਦੇ ਵਿੱਚ ਕਿਤਾਬ। ਅੱਛਾ, ਪੰਜਾਬੀ ਸਾਹਿਤ ਦੇ ਵਿੱਚ ਕਹਿ ਲਓ ਵੀ ਇੱਕ ਨਾ ਦੌਰ ਜਿਹਾ ਉੱਦਾਂ ਦਾ ਰਿਹਾ ਵੀ ਆਪਣਾ ਨਾ ਕਈ ਸਾਹਿਤ ਉਹਨਾਂ ਲਿਖਿਆ ਨਹੀਂ ਗਿਆ, ਇਤਿਹਾਸ ਨਾਲ ਰਿਲੇਟਡ ਕੋਈ ਲਿਖਤ ਜਿਹੜੀ ਤੁਹਾਡੇ ਜ਼ਹਿਨ ਦੇ ਵਿੱਚ ਹੋਵੇ ਕੁਝ ਦੱਸ ਸਕਦੇ ਹੋ? ਇਤਿਹਾਸ ਦੇ ਨਾਲ ਬਹੁਤ ਸਾਰਾ ਲਿਖਿਆ ਜਾਂਦਾ, ਜੇ ਤੁਸੀਂ ਦਲੀਪ ਕੌਰ ਟਿਵਾਣਾ ਉਹਨਾਂ ਨੂੰ ਵੀ ਪੜ੍ਹੋ। ਅੱਛਾ, ਉਹਨਾਂ ਦੀ ਤੀਨ ਲੋਕ ਸੇ ਨਿਆਰੀ ਹੈ, ਤੁਮਰੀ ਕਥਾ ਕਹੀ ਨਾ ਜਾਏ, ਹਾਂਜੀ, ਸਾਰਾ ਸਾਹਿਤ ਜੋ ਉਹਨਾਂ ਨੂੰ ਕਿਤੇ ਨਾ ਕਿਤੇ ਸਾਹਿਤ ਨਾਲ ਜੁੜਿਆ, ਸਾਡੇ ਇਤਿਹਾਸ ਨਾਲ। ਜਿਹੜਾ ਉਹਨਾਂ ਦੀ ਇੱਕ ਕਿਤਾਬ ਸੀਗੀ ਇਹੋ ਹਮਾਰਾ ਜੀਵਨਾ, ਉਹਦੇ ਲਈ ਵੀ ਉਹਨਾਂ ਨੂੰ ਅਵਾਰਡ ਮਿਲਿਆ ਸੀ ਨਹੀਂ? 1968 ਦੇ ਵਿੱਚ 102 ਪੰਨਿਆਂ ਦੀ ਕਿਤਾਬ ਹੈ ਇਹ ਜਦੋਂ ਛਪਦੀ ਹੈ, ਹਾਂਜੀ, ਤੇ 1971 ਦੇ ਵਿੱਚ ਪਹਿਲੀ ਵਾਰੀ 36 ਸਾਲਾਂ ਦੀ ਉਮਰ ਵਿੱਚ, ਅੱਛਾ, ਸਭ ਤੋਂ ਛੋਟੀ ਉਮਰ ਦੇ ਵਿੱਚ ਜਿਹੜਾ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੀ ਉਹਨਾਂ ਨੂੰ 1971 ਦੇ ਵਿੱਚ ਉਹਨਾਂ ਨੂੰ ਮਿਲਿਆ। ਜੀ ਜੀ, ਇਹ ਅੰਮ੍ਰਿਤਾ ਪ੍ਰੀਤਮ ਦੀ ਪਿੰਜਰ, ਇਹਦੇ 'ਤੇ ਫਿਲਮ ਵੀ ਬਣੀ ਆ, ਹੈ ਨਾ? ਅਤੇ ਬੜੀਆਂ ਕਿਤਾਬਾਂ, ਮੁਹੱਬਤ ਦੇ 40 ਨੇਮ,
मनुख का जन्म मैक्सिम गोरकी। इन्हां दी एक किताब भी है माँ माँ वह भी किताब का बड़ा वड्डा नाम आ। जे किसी ने इतिहास नूं लैके पढ़नी आ किताब है ना, तो मनुखी इतिहास का वोलगा तो गंगा, तो यह भी किताब बहुत वधिया किताब आ। ਢਿੱਲੋਂ ਸਰ ਤੁਹਾਨੂੰ ਲੱਭ ਰਿਹਾ ਸੀ ਮੈਂ, ਕਿੱਧਰ ਚਲੇ ਗਏ ਸੀ? ਮੈਂ ਅੱਛਾ ਸਿੱਖੋ ਉਹਨਾਂ ਦੀ ਕਿਤਾਬ ਹੈ ਵਿਆਹ ਰੀਤਾਂ ਅਤੇ ਅਮਰ ਵੇਲ ਦੇ ਬਦਲਦੇ ਸਰੂਪ ਸੱਭਿਆਚਾਰ ਦੇ ਉੱਤੇ ਇਹ ਇੱਕ ਬਹੁਤ ਖੂਬਸੂਰਤ ਕਿਤਾਬ ਹੈ। ਜਿਹੜੀ ਇਹ ਆਪਣੀ ਪ੍ਰਦਰਸ਼ਨੀ ਲੱਗੀ ਹੋਈ ਹੈ ਇੱਥੇ ਨਾ, ਯੂਨੀਵਰਸਿਟੀ ਵੱਲੋਂ ਇਹ ਲੱਗੀ ਹੋਈ ਆ, ਪਬਲੀਕੇਸ਼ਨ ਯੂਰਪ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਬਹੁਤ ਸਾਰੇ ਅਜਿਹੀਆਂ ਚੀਜ਼ਾਂ ਛਾਪੀਆਂ ਜੋ ਸਮੇਂ ਦੀ ਲੋੜ ਸੀ ਜੀ। ਬਹੁਤ ਸਾਰੇ ਪ੍ਰਕਾਸ਼ਕ ਇਸ ਤਰ੍ਹਾਂ ਕਿਤਾਬਾਂ ਛਾਪਦੇ ਆ, ਉਹਨਾਂ ਦਾ ਇੱਕ ਬਿਜ਼ਨਸ ਹੁੰਦਾ, ਪਰ ਇਸ ਤਰ੍ਹਾਂ ਦੀਆਂ ਕਿਤਾਬਾਂ ਛਾਪ ਜਾਣੇ ਖਾਸ ਕਰ ਖੋਜ 'ਤੇ ਆਧਾਰਿਤ ਸੱਭਿਆਚਾਰ 'ਤੇ ਆਧਾਰਿਤ। ਇਹ ਅਮਰੀਕਾ ਵੱਸਦੇ ਮਨਜੀਤ ਕੌਰ ਸੇਖੋਂ ਨਹੀਂ, ਪਰ ਪੰਜਾਬੀ ਸੱਭਿਆਚਾਰ 'ਤੇ ਉੱਤੇ ਉਹਨਾਂ ਦਾ ਵੱਡਾ ਕੰਮ ਹੈ, ਅਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਇਸ ਪਬਲੀਕੇਸ਼ਨ ਦਾ ਕਿ ਇਸ ਤਰ੍ਹਾਂ ਦੀਆਂ ਪੁਸਤਕਾਂ ਛਾਪੀਆਂ ਜਾ ਰਹੀਆਂ। ਅਸਲ ਦੇ ਵਿੱਚ ਜੇ ਤੁਹਾਨੂੰ ਬੋਲੀ ਬਚਾਉਣੀ ਹੈ ਨਾ, ਤਾਂ ਤੁਹਾਨੂੰ ਸੱਭਿਆਚਾਰ ਬਚਾਉਣਾ ਪਊਗਾ ਜੀ। ਸੱਭਿਆਚਾਰ ਦੇ ਉੱਤੇ ਬਹੁਤ ਸਾਰਾ ਕੰਮ ਦੀ ਲੋੜ ਹੈ, ਅਤੇ ਇਹ ਮੈਨੂੰ ਲੱਗਦਾ ਹੁੰਦਾ ਕਿ ਇਸ ਤਰ੍ਹਾਂ ਦੀਆਂ ਪੁਸਤਕਾਂ ਜੇ ਲਿਖੀਆਂ ਜਾਣ ਤਾਂ ਵਧੀਆ। ਆਹ ਦੇਖੋ ਹੁਣ ਮੈਂ ਜਿਵੇਂ ਆਹ ਹੁਣੀ ਦੇਖ ਰਿਹਾ, ਸੱਭਿਆਚਾਰ ਬਚਾਉਣ ਦੀ ਗੱਲ ਕਰ ਰਹੇ ਨੇ ਸਰ, ਆਹਦੇ ਉੱਤੇ ਸਰਵਰਕ ਦੇ ਉੱਤੇ ਨਾ ਜਾਗੂ ਆ, ਪਿੱਤਲ ਦੀ ਜਿਹੜੀ ਕਹਿ ਲਓ ਵੀ ਉਹ ਗਾਗਰ, ਉਹਦੇ ਉੱਤੇ ਆਟੇ ਦੇ ਦੀਵੇ ਬਣਾ ਕੇ ਵਿੱਚ ਲੱਗਿਆ ਹੋਇਆ। ਆਟੇ ਦੇ ਹੁੰਦੇ ਸੀ ਕਿ ਮਿੱਟੀ ਦੇ? ਆਟੇ ਦੇ। ਉਹ ਅੱਛਾ, ਪਹਿਲਾਂ ਇੱਦਾਂ ਨਹੀਂ ਹੁੰਦੀ ਸੀ ਜਾਗੋ, ਪਰ ਅੱਜ ਕੱਲ੍ਹ ਸਮੇਂ ਦਾ ਜੋ ਬਦਲਦਾ ਦੌਰ ਹੈ ਇਹਦੇ ਵਿੱਚ ਬਹੁਤ ਕੁਛ ਮਨਫੀ ਹੋ ਰਿਹਾ, ਤੇ ਇਹੀ ਕਾਰਨ ਹੈ ਕਿ ਅੱਗੇ ਅੱਗੇ ਕਹਿੰਦੇ ਹੁੰਦੇ ਸੀ ਜਾਗੋ ਵਿੱਚੋਂ ਤੇਲ ਮੁੱਕਿਆ ਕੋਈ ਪਾਊਗਾ ਨਸੀਬਾਂ ਵਾਲਾ, ਅੱਜ ਕੱਲ੍ਹ ਕੀ ਕਹਿੰਦੇ ਜਾਗੋ ਵਿੱਚੋਂ ਬੈਟਰੀ ਮੁੱਕੀ, ਬੈਟਰੀ ਦੇ ਚੱਲਣ ਵਾਲੀ ਜਾਗੋ ਹੁੰਦੀ ਆ। ਸੋ ਕਹਿੰਦੇ ਆ ਜੇ ਬੋਲੀ ਨੂੰ ਭਾਸ਼ਾ ਨੂੰ ਬਚਾਉਣਾ ਤਾਂ ਸਾਨੂੰ ਸਾਡੇ ਸੱਭਿਆਚਾਰ ਨੂੰ ਵਿਰਾਸਤ ਨੂੰ ਬਚਾਉਣਾ ਪਊਗਾ। ਸੋ ਸੱਭਿਆਚਾਰ ਵਿੱਚ ਵਿਰਾਸਤ ਜਿਹੜੀ ਹੈਗੀ ਆ ਉਹ ਕਿਤਾਬਾਂ ਦੇ ਵਿੱਚ ਆ, ਜਿਵੇਂ ਕਹਿ ਲਓ ਮਨਜੀਤ ਕੌਰ ਸੇਖੋਂ ਇਹੋ ਜਿਹੀਆਂ ਕਿਤਾਬਾਂ ਦੇ ਵਿੱਚ ਉਹ ਮਤਲਬ ਵੀ ਲਿਖਿਆ, ਜਿਹੜੀਆਂ ਜਿਹੜੇ ਸ਼ਬਦ ਅਲੋਪ ਹੋ ਰਹੇ ਨੇ ਉਹਨਾਂ ਬਾਰੇ, ਮਲਬਈ ਆ ਦੇਖੋ ਜਿਵੇਂ ਮਲਬਈ ਲੋਕ ਗੀਤਾਂ ਦਾ ਸੱਭਿਆਚਾਰਕ ਅਧਿਐਨ ਪ੍ਰੋਫੈਸਰ ਦਰਬਾਰਾ ਸਿੰਘ, ਜਿਹੜੀਆਂ ਵੀ ਖੋਜ ਦੇ ਆਧਾਰਿਤ ਕਿਤਾਬਾਂ ਨੇ ਪੰਜਾਬੀ ਯੂਨੀਵਰਸਿਟੀ ਪੰਜਾਬੀ ਪਬਲੀਕੇਸ਼ਨ ਉਹਨੂੰ ਛਾਪਣ ਦਾ ਕਹਿ ਲਓ ਵੀ ਕਾਰਜ ਕਰਦੇ ਨੇ, ਜਿਵੇਂ ਪੰਜਾਬ ਦੇ ਲੋਕ ਤਿਉਹਾਰ ਹੋ ਗਏ। ਅੱਛਾ, ਇੱਦਾਂ ਦੀਆਂ ਕਿਤਾਬਾਂ ਜੇ ਤੁਸੀਂ ਬਾਹਰ ਬੈਠੇ ਹੋ, ਜਿਵੇਂ ਅਮੈਰੀਕਾ ਕੈਨੇਡਾ ਬਾਹਰ ਆਪਣਾ ਪ੍ਰੋਗਰਾਮ ਦੇਖੋਗੇ ਤੁਸੀਂ, ਤਾਂ ਉੱਥੇ ਤੁਸੀਂ ਇਹ ਕਿਤਾਬਾਂ ਮੰਗਵਾ ਸਕਦੇ ਹੋ, ਪੜ੍ਹ ਕੇ ਬੱਚਿਆਂ ਨੂੰ ਪੜ੍ਹਾ ਸਕਦੇ ਹੋ, ਦੱਸ ਸਕਦੇ ਹੋ ਸੱਭਿਆਚਾਰ ਬਾਰੇ, ਪੁਰਾਣੀ ਵਿਰਾਸਤ ਬਾਰੇ। ਲੋਕ ਕਲਾ ਅਤੇ ਸੱਭਿਆਚਾਰ ਦੀ ਮੁੱਢਲੀ ਜਾਣ ਪਛਾਣ, ਡਾਕਟਰ ਜੀਤ ਸਿੰਘ ਜੋਸ਼ੀ ਹੋਰਾਂ ਦੀ ਪੁਸਤਕ ਹੈ ਜੀ ਜੀ। ਸੋ ਇੱਕ ਗੱਲ ਹੋਰ ਆ, ਇੱਥੇ ਯੂਨੀਵਰਸਿਟੀ ਵਿੱਚ ਜਿਹੜੀਆਂ ਇੱਥੋਂ ਦੀ ਪਬਲੀਕੇਸ਼ਨ ਦੀਆਂ ਕਿਤਾਬਾਂ ਨੇ ਉਹਦੇ 'ਤੇ 50% 50% ਕਿਤਾਬਾਂ 'ਤੇ ਔਫ ਆ। ਸੋ ਕਿਤਾਬਾਂ ਹਰ ਇੱਕ ਘਰੇ ਕਹਿੰਦੇ ਘਰ ਘਰ ਲਾਇਬ੍ਰੇਰੀ ਹੋਣੀ ਚਾਹੀਦੀ ਆ, ਕਿਤਾਬਾਂ ਦੇ ਨਾਲ ਹੀ ਬਣਦੀ ਹੈ ਸਹੀ ਮਾਇਨਿਆਂ ਦੇ ਵਿੱਚ। ਇਹਨਾਂ ਨੇ ਅਸਲ ਦੇ ਵਿੱਚ ਵੱਖ ਵੱਖ ਧਰਮਾਂ ਦੇ ਜੋ ਵੀ ਸਰਵੋਤਮ ਸਾਹਿਤ ਸੀ ਉਹਨੂੰ ਬਹੁਤ ਖੂਬਸੂਰਤੀ ਨਾਲ ਅਨੁਵਾਦ ਕੀਤਾ। ਜੇ ਤੁਸੀਂ ਦੇਖੋ ਆਸਾ ਦੀ ਵਾਰ ਹੈ, ਜਪਜੀ ਹੈ, ਸੁਖਮਨੀ ਹੈ, ਸੁਖਮਨੀ ਸਾਹਿਬ ਹੈ, ਆ ਬਹੁਤ ਸਾਰੇ ਭਗਤਾਂ ਦੀ ਜੋ ਸਾਡੀ ਬਾਣੀ ਸੀ ਉਸਨੂੰ ਵੱਖ ਵੱਖ ਭਾਸ਼ਾਵਾਂ 'ਚ ਅਨੁਵਾਦ ਕਰਕੇ ਜਿਸ ਤਰ੍ਹਾਂ ਦਾ ਕੰਮ ਕੀਤਾ, ਇਹ ਇੱਕ ਤਰ੍ਹਾਂ ਨਾਲ ਸਾਹਿਤ ਦੇ ਜੋ ਖੇਤਰ ਦੇ ਵਿੱਚ, ਹਾਂ ਜਦੋਂ ਸਾਹਿਤ ਤੁਹਾਡਾ ਸਾਹਿਤ ਹੋਰ ਭਾਸ਼ਾਵਾਂ ਦੇ ਵਿੱਚ ਪੜ੍ਹ ਕੇ ਅੱਗੇ ਜਾਂਦਾ ਤਾਂ ਅਸਲ ਸਹੀ ਮਾਇਨੇ ਦੇ ਵਿੱਚ ਤੁਹਾਡੀ ਸਾਹਿਤ ਦੀ ਅਤੇ ਤੁਹਾਡੇ ਸੱਭਿਆਚਾਰ ਦੀ ਅਤੇ ਤੁਹਾਡੀ ਵੱਖਰੀ ਪਛਾਣ ਸੰਸਾਰ ਪੱਧਰ 'ਤੇ ਜਾਂਦੀ ਹੈ। ਹਰ ਪਾਸੇ ਕਿਤਾਬਾਂ ਹੀ ਕਿਤਾਬਾਂ ਨੇ ਜੀ, ਮੇਰਾ ਤਾਂ ਧਿਆਨ ਵਾਰੀ ਵਾਰੀ ਖਿੱਚ ਰਹੀਆਂ ਨੇ ਕਿਤਾਬਾਂ, ਅਤੇ ਸਾਹਿਤ ਪੜ੍ਹਨ ਵਾਲੇ ਬੰਦਿਆਂ ਨੂੰ ਤਾਂ ਕਹਿ ਲਓ ਵੀ ਇਹੋ ਜਿਹੀ ਜਗ੍ਹਾ ਰੱਬ ਦੇਵੇ। ਬਿਲਕੁਲ, ਅਸਲ ਦੇ ਵਿੱਚ ਇਹ ਇੱਕ ਤਰ੍ਹਾਂ ਦਾ ਸਾਹਿਤ ਦਾ ਕਾਬਾ, ਅਤੇ ਉਸ ਕਾਬੇ ਦੇ ਵਿੱਚ ਅੱਜ ਇਹ ਪੁਸਤਕਾਂ ਇੱਕ ਰੂਹ ਦੀ ਖੁਰਾਕ ਬਣ ਕੇ ਆ। ਤੁਸੀਂ ਪਿੱਛੇ ਦੇਖ ਰਹੇ ਹੋ, ਦੇਖ ਸਕਦੇ ਹੋ ਚੁੰਨੀਆਂ ਦੇ ਉੱਤੇ ਬੜਾ ਸੋਹਣਾ ਗੁਰਮੁਖੀ ਦੇ ਅੱਖਰ ਕਹਿ ਲਓ ਵੀ ਉੱਕਰੇ ਹੋਏ ਨੇ, ਬਣਾਏ ਹੋਏ ਨੇ, ਛਾਪਾ ਲਾਇਆ ਹੋਇਆ। ਸੋ ਇਹ ਵੀ ਵਧੀਆ ਚੀਜ਼ ਆ ਜਿਹੜੀ ਕਹਿ ਲਓ ਵੀ ਆਪਣੀ ਭਾਸ਼ਾ ਨੂੰ ਲਿਪੀ ਨੂੰ ਪਿਆਰ ਕਰਦੇ ਨੇ। ਪੰਜਾਬ ਦਾ ਨਕਸ਼ਾ ਬਣਾ ਕੇ ਬੈਗਾਂ ਦੇ ਉੱਤੇ ਬਣਾਇਆ ਹੋਇਆ, ਪੰਜਾਬ ਦਾ ਨਕਸ਼ਾ ਊੜਾ ਆੜਾ ਲਿਖਿਆ ਹੋਇਆ, ਬੜੇ ਸੋਹਣੇ ਸੋਹਣੇ ਅੱਖਰਾਂ 'ਚ ਸਜਾ ਕੇ ਲਿਖਿਆ ਹੋਇਆ, ਬੜੀ ਸੋਹਣੀ ਕਹਿ ਲਓ ਜੀ ਆ ਪੁਰਾਣੇ ਸਮੇਂ 'ਚ, ਮਤਲਬ ਤੁਹਾਡੇ ਸਮੇਂ 'ਚ ਤਾਂ ਫੱਟੀਆਂ ਹੁੰਦੀਆਂ ਹੋਣਗੀਆਂ। ਬਿਲਕੁਲ, ਹਾਂਜੀ ਹਾਂ, ਅਸਲ ਦੇ ਵਿੱਚ ਫੱਟੀ ਜੋ ਸਾਡੀ ਲਿਖਤ ਸੀ ਨਾ, ਹਾਂਜੀ, ਉਹਨੂੰ ਸੁੰਦਰ ਬਣਾਉਣ ਖੁਸ਼ਕਤ ਕਰਦੀ ਸੀ, ਅੱਖਰਾਂ ਨੂੰ ਸਹੀ ਢੰਗ ਨਾਲ ਲਿਖਣ ਦੇ ਵਿੱਚ, ਜਦੋਂ ਉਘਾੜ ਕੇ ਫੱਟੀ ਲਿਖਦੇ ਸੀਗੇ ਉਹਦੇ ਉੱਤੇ ਕਲਮ ਨਾਲ, ਉਹ ਤੁਹਾਡੀ ਲਿਖਤ ਨੂੰ ਜਿਸ ਤਰ੍ਹਾਂ ਦੀ ਪ੍ਰਪੱਕਤਾ ਉਹ ਦਿੰਦੀ ਫੱਟੀ, ਬੜੀ ਸੋਹਣੀ ਖੂਬਸੂਰਤ ਬਣਦੀ ਸੀ ਲਿਖਤ। ਉਹ ਚੀਜ਼ਾਂ ਨੂੰ ਅਸੀਂ ਇੱਕ ਕਾਪੀ ਦੇ ਉੱਤੇ ਜੋ ਲਾਈਨਾਂ ਦੇ ਵਿੱਚ ਲਿਖਦੇ ਹਾਂ ਉਹ ਖੂਬਸੂਰਤੀ ਨਹੀਂ ਆਉਂਦੀ। ਤੁਸੀਂ ਖਾਸ ਕਰ ਦੇਖਿਆ ਹੋਊਗਾ ਜੋ
उस समय दे विच लिखत हुंदी सीगी। हां जी, फट्टियां ते लिखण वाले लोकां दी उह लिखत दा अज वी दूजी लिखत नालों एक बहुत वड्डा फर्क। अच्छा, सानू ना स्कूल टाइम च ना सानू सर साडा जिहड़ा स्कूल च उह च कहिंदे सी वी दूजे बाल पेन नाल नहीं लिखना, स्याही वाले पेन नाल लिखना। ਤਾਂ ਉਹਦੀ ਫਿਰ ਇਹੀ ਇੱਕ ਵਜ੍ਹਾ ਸੀ ਜਿਹਨਾਂ ਨਾਲ ਲਿਖਾਈ ਸਾਫ਼ ਨਹੀਂ, ਕਿਉਂਕਿ ਉਹ ਚੱਕ ਕੇ ਲਿਖਿਆ ਜਾਂਦਾ, ਉਹ ਇੱਦਾਂ ਨਹੀਂ ਜਾਂਦਾ ਅੱਗੇ ਕਰਸਿਵ ਰਾਈਟਿੰਗ ਜਿਵੇਂ ਕਰਦੇ ਬੱਚੇ। ਖਾਸ ਕਰ ਜੋ ਫੱਟੀ ਦੇ ਉੱਤੇ ਜਦੋਂ 35 ਅੱਖਰੀ ਸਿਖਾਈ ਜਾਂਦੀ ਸੀ, ਉਹ 35 ਅੱਖਰੀ ਇੱਕ ਤਰ੍ਹਾਂ ਨਾਲ ਤੇ ਇੱਕ ਗਿਣਤੀ, ਇਹ ਦੋ ਪਾਸੇ ਹੁੰਦੇ ਸੀ, ਇਸ ਸਾਈਡ ਦੇ ਉੱਤੇ ਗਿਣਤੀ ਗਿਣਤੀ। ਅੱਛਾ, ਕਹਿੰਦੇ ਹੁੰਦੇ ਨਾ ਇਹ ਨੋਰਮਲ ਲਾਈਫ ਦੇ ਵਿੱਚੋਂ ਕਹਿ ਲਓ ਮੁਹਾਵਰੇ ਵੀ ਨਿਕਲੇ ਹੋਏ, ਆਪਣੇ ਅਖਾਣ ਵੀ ਨਿਕਲੇ ਹੋਏ ਆ, ਕਹਿੰਦੇ ਨਾ ਕਿ ਹੁਣ ਤਾਂ ਉਹਦੀ ਫਲਾਣਾ ਅੱਜ ਦੀ ਪੀੜ੍ਹੀ ਦੇ ਵਿੱਚ ਇਹ ਫੱਟੀ ਪੋਚਦੀ ਹੈ ਨਾ। ਉਹ ਫੱਟੀ ਪੋਚਣ ਦਾ ਮਤਲਬ ਇਹੀ ਹੁੰਦਾ ਸੀ ਗਾਚੀ ਨਾਲ ਫੱਟੀ ਪੋਚ ਕੇ ਦੁਬਾਰਾ ਲਿਖਿਆ ਜਾਂਦਾ ਹੁੰਦਾ ਸੀਗਾ। ਸੋ ਦੇਖੋ ਜੀ, ਆਪਾਂ ਨੇ ਇੱਕ ਤਰੀਕੇ ਨਾਲ ਸੈਂਪਲ ਦੇ ਤੌਰ ਤੇ ਵੀ ਰੱਖੀ ਹੈ। ਸੈਂਪਲ ਦੇ ਤੌਰ ਤੇ ਰੱਖੀ, ਪਹਿਲਾਂ ਤਾਂ ਉਹਦਾ ਨਾਮ ਦੱਸ ਦਿਓ ਜੀ। ਸ਼ੁਕਰੀਆ ਸਰ, ਮੇਰਾ ਨਾਮ ਰਮਨਦੀਪ ਕੌਰ ਹੈ ਜੀ। ਰਮਨ, ਇਹ ਤੁਸੀਂ ਜਿਹੜਾ ਕੀ ਹੈ ਤੁਹਾਡਾ ਜਿਹੜਾ ਤੁਸੀਂ ਕਾਰਜ ਕਰ ਰਹੇ ਹੋ, ਜਿਹੜਾ ਲਿਪੀ ਲਿਖ ਰਹੇ ਹੋ, ਵਰਣਮਾਲਾ ਲਿਖ ਰਹੇ ਹੋ, ਕਾਹਦੇ ਕਾਹਦੇ ਤੇ? ਸਾਡਾ ਜੀ ਕੰਮ ਹੈ ਦੁਪੱਟਿਆਂ ਦੇ ਉੱਪਰ ਉੜਾੜਾ ਲਿਖਣ ਦਾ ਸਰ। ਜੀ ਜੀ, ਆ ਤੁਸੀਂ ਦੇਖ ਸਕਦੇ ਹੋ ਆਪਣਾ ਤੁਹਾਡੇ ਹੱਥ ਦੇ ਨਾਲ। ਹਾਂ ਜੀ ਸਰ, ਹੱਥ ਲਿਖਤੇ ਨੇ। देख सकते हो तुसीं कि उड़ा आड़ा प्रोपर लिखा हुआ, सारी लिपि लिखी हुई है। ये तुहानू मेले की डिटेल थोड़ी दस दई है, पंजाबी यूनिवर्सिटी पटियाला वालों वारिस शाह की तीजी जन्म शताब्दी जशन 22 तो 26 नवंबर 2022 विशेष मनाया जा रहा जी, वारिस शाह की तीजी शताब्दी मुख रख के। सो चंगा लग्या तुहाडे कोल आके पंजाबी प्रमोट कर रहे हो तुसीं। ਮੈਨੂੰ ਲੱਗਦਾ ਅਰਵਿੰਦਰ ਜੀ ਨਾ ਨਾ ਕਰਦੇ ਵੀ 150-200 ਸਟਾਲ ਤਾਂ ਹੋਣੀ ਆ ਪਬਲਿਸ਼ਰਾਂ ਦੀ, ਅਲੱਗ ਅਲੱਗ ਦੁਕਾਨਾਂ ਸਟਾਲਾਂ। ਬਿਲਕੁਲ ਮਾਨ ਸਾਹਿਬ, ਪੰਜਾਬੀ ਯੂਨੀਵਰਸਿਟੀ ਦਾ ਜੋ ਪੁਸਤਕ ਮੇਲਾ ਆ ਕਾਫੀ ਸਾਲਾਂ ਤੋਂ ਲਗਾਤਾਰਤਾ ਕਰਕੇ ਇੱਕ ਆਪਣੀ ਪਹਿਚਾਣ ਬਣਾ ਚੁੱਕਿਆ ਤੇ ਇੱਥੇ ਲਗਭਗ ਮੇਰਾ ਖਿਆਲ ਪੰਜਾਬੀ ਦੇ ਜਿੰਨੇ ਵੀ ਪਬਲਿਸ਼ਰ ਆ ਪੰਜਾਬ, ਹਰਿਆਣਾ, ਦਿੱਲੀ ਦੇ, ਹਾਂਜੀ, ਉਹ ਸਾਰੇ ਪਹੁੰਚਦੇ ਨੇ। ਇਸ ਤੋਂ ਬਿਨਾਂ ਬਹੁਤ ਸਾਰੀਆਂ ਸੰਸਥਾਵਾਂ ਜਿਵੇਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜਾਂ ਰਾਧਾ ਸਵਾਮੀ ਸਤਸੰਗ ਬਿਆਸ ਵਾਲੇ, ਹੋਰ ਵੀ ਬਹੁਤ ਸਾਰੇ ਜੋ ਧਾਰਮਿਕ ਸਾਹਿਤ ਛਾਪਿਆ ਜਾ ਰਿਹਾ ਉਹ ਸਾਹਿਤ ਨਾਲ ਸੰਬੰਧਿਤ ਬਹੁਤ ਸਾਰੀਆਂ ਸਟਾਲਾਂ ਲਾਈਆਂ ਜਾਂਦੀਆਂ। ਬਿਲਕੁਲ, ਇਸ ਤੋਂ ਬਿਨਾਂ ਇੱਕ ਜੋ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ 35 ਅੱਖਰ ਜਾਂ ਹੱਥ ਲਿਖਤ ਕੈਲੀਗ੍ਰਾਫੀ ਜਾਂ ਸੱਭਿਆਚਾਰ ਨਾਲ ਸੰਬੰਧਿਤ ਬਹੁਤ ਸਾਰੀਆਂ ਜੋ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਦੇ ਸਟਾਲਸ ਵੀ ਕਾਫੀ ਜ਼ਿਆਦਾ ਅੱਜ ਕੱਲ੍ਹ ਲੱਗ ਰਹੀਆਂ ਨੇ ਇਸ ਮੇਲੇ ਦੇ ਵਿੱਚ। ਜਿਵੇਂ ਤੁਸੀਂ ਪਿੱਛੇ ਵੇਖ ਰਹੇ ਹੋ ਪੰਜਾਬੀਅਤ ਫੋਟੋ ਪ੍ਰਦਰਸ਼ਨੀ ਰਵਨਦੀਪ ਸਿੰਘ ਖੋਸਾ, ਸੋ ਇਹ ਬੜੀਆਂ ਸੋਹਣੇ ਤਸਵੀਰਾਂ ਖਿੱਚੀਆਂ ਹੋਈਆਂ ਨੇ ਤੇ ਸਤਪਾਲ ਭਿੱਖੀ ਜੀ ਖੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਉਹ ਕਹਿੰਦੇ ਹੁੰਦੇ ਨਾ ਸਬੱਬੀ ਮੇਲੇ ਹੋ ਗਏ ਆ ਇਹਨਾਂ ਨਾਲ ਵੀ, ਸਬੱਬੀ ਮੇਲ ਹੁੰਦੇ ਨੇ। ਸਤਪਾਲ ਭਿੱਖੀ ਜੀ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਹਨਾਂ ਨੇ ਬਾਲ ਸਾਹਿਤ ਦੇ ਉੱਤੇ ਵੀ ਬੜਾ ਨਿੱਠ ਕੇ ਕੰਮ ਕਰਿਆ, ਉਹਦੇ ਨਾਲ ਨਾਲ ਹੀ ਕਹਿ ਲਓ ਵੀ ਪੰਜਾਬੀ ਕਵਿਤਾ ਦੇ ਉੱਤੇ ਵੀ ਬਹੁਤ ਵਧੀਆ ਪਕੜ ਇਹਨਾਂ ਦੀ, ਕਈ ਕਿਤਾਬਾਂ ਆ ਚੁੱਕੀਆਂ ਨੇ। ਸੋ ਪ੍ਰੋਗਰਾਮ ਸਾਹਿਤਕ ਤੰਦਾਂ ਵੱਲੋਂ ਤੁਹਾਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਮਿਹਰਬਾਨੀ, ਮੈਂ ਸ਼ੁਕਰੀਆ ਬਾਬਿਓ, ਸ਼ੁਕਰੀਆ, ਮਿਹਰਬਾਨੀ। ਅੱਛਾ, ਮੇਲੇ 'ਚ ਘੁੰਮ ਰਹੇ ਹਾਂ, ਤੁਹਾਡੇ ਨਾਲ ਵੀ ਪ੍ਰੋਗਰਾਮ ਇਹ ਕਰਾਂਗੇ, ਸਾਹਿਤ ਦੀ ਤੰਦ ਪਾਵਾਂਗੇ, ਪਰ ਫਿਲਹਾਲ ਮੈਂ ਅੱਜ ਤੁਹਾਡੇ ਤੋਂ ਮੇਲੇ ਬਾਰੇ ਹੀ ਜਾਣਨਾ ਚਾਹੁੰਦਾ ਵੀ ਕਿਵੇਂ ਲੱਗ ਰਿਹਾ ਇਹ ਮੇਲਾ। ਅੱਛਾ, ਮੈਂ ਨਾ ਮੇਰੇ ਇੱਕ ਪ੍ਰਸੰਗ ਯਾਦ ਆ ਰਿਹਾ ਸੀ, ਹੁਣੀ ਮੈਂ ਸੋਚ ਰਿਹਾ ਸੀ। ਇੱਕ ਵਾਰੀ ਜਦੋਂ ਆਪਾਂ ਮੁੰਬਈ ਦਾ ਇੱਕ ਬਹੁਤ ਵੱਡਾ ਜ਼ਿਲ੍ਹਾ ਹੈ ਸਤਾਰਾ, ਉੱਥੇ ਇੱਕ ਬਹੁਤ ਵੱਡੇ ਮੰਨ ਲਓ ਜੰਗਲ ਦੇ ਵਿੱਚ ਫੈਲਿਆ ਫੁੱਲਾਂ ਦਾ ਬਾਗ ਹੈ, ਉੱਥੇ ਹਜ਼ਾਰਾਂ ਤਰ੍ਹਾਂ ਦੇ ਫੁੱਲ ਨੇ। ਤਾਂ ਉੱਥੇ ਕਿਸੇ ਨੇ ਦੱਸਿਆ, ਕਹਿੰਦਾ ਵੀ ਜਿਉਂ ਜਿਉਂ ਅਸੀਂ ਜਿਹੜਾ ਵਾਤਾਵਰਨ ਹੁੰਦਾ, ਜਿਹੜਾ ਜਲਵਾਯੂ ਹੁੰਦਾ, ਉਹਦੇ ਮੁਤਾਬਕ ਜਿਹੜਾ ਫੁੱਲਾਂ ਦਾ ਰੰਗ, ਉਹਨਾਂ ਦੀ ਜਿਹੜੀ ਹੈਗੀ ਦਿੱਖ ਬਦਲ ਜਾਂਦੀ ਆ। ਅਤੇ ਉਰੇ ਆ ਕੇ ਮੈਨੂੰ ਇਹ ਲੱਗ ਰਿਹਾ ਹੈ ਵੀ ਦੁਨੀਆ ਭਰ ਦੇ ਸਾਰੇ ਫੁੱਲ ਕਿਤਾਬਾਂ ਦੇ ਰੂਪ ਦੇ ਇੱਥੇ ਸਜੇ ਹੋਏ ਨੇ, ਅਤੇ ਮੈਂ ਉਹਨਾਂ ਨੂੰ ਦੇਖ ਰਿਹਾ ਅਤੇ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਬਹੁਤ ਹਰ ਤਰ੍ਹਾਂ ਦੇ ਟਾਈਟਲ ਤੁਹਾਨੂੰ ਦੇਸੀ ਵਿਦੇਸੀ ਔਰ ਪਿੰਡਾਂ ਦੇ ਪਾਠਕ, ਸ਼ਹਿਰਾਂ ਦੇ ਪਾਠਕ, ਹੁਣੇ ਸੁਖਜੀਤ ਹੋਰਾਂ ਦਾ ਪ੍ਰੋਗਰਾਮ ਸੁਣ ਕੇ ਆਇਆ, ਆਨੰਦ ਆ। ਜਿਹੜਾ ਸ਼ੌਂਕ ਹੋਵੇ ਅਤੇ ਜਿਸ ਸ਼ੌਂਕ 'ਚ ਤੁਸੀਂ ਲੰਘ ਰਹੇ ਹੋਵੋ, ਜੋ ਤੁਹਾਨੂੰ ਉਹਦੇ ਸਿਖਰ ਮਿਲ ਜੇ ਤਾਂ ਗੂੰਗੇ ਅਤੇ ਗੁੜ ਵਾਲੀ ਗੱਲ ਹੁੰਦੀ ਹੈ, ਤਾਂ ਦੱਸਿਆ ਵੀ ਜ਼ਿਆਦਾ ਕਿੰਨੀ ਖੁਸ਼ੀ ਆ। ਬਿਆਨ ਨਹੀਂ ਕੀਤਾ ਜਾ ਸਕਦਾ ਖੁਸ਼ੀ ਕਿਤਾਬਾਂ ਦੇਖ ਕੇ, ਸਾਹਿਤ ਨਾਲ ਜੁੜੇ ਹੋਏ ਬੰਦਿਆਂ ਨੂੰ ਤਾਂ ਵੈਸੇ ਹੀ ਕਹਿ ਲਓ ਵੀ ਕਿਤਾਬਾਂ ਦਾ ਮੋਹ ਪਿਆਰ, ਸਕੂਨ ਮਿਲਦਾ ਜਦੋਂ ਅਸੀਂ ਕਿਤਾਬਾਂ ਦੇ ਵਿੱਚ ਜਾਂਦੇ। ਦੇਖੋ ਪੂਰੇ ਦਾ ਪੂਰਾ ਇੱਕ ਪਿੰਡ ਹੈ ਔਰ ਮੈਂ ਦੇਖ ਰਿਹਾ ਕਿ ਕਿੱਥੋਂ ਕਿੱਥੋਂ ਲੱਭ ਕੇ ਲੈ ਕੇ ਆਇਆ। ਅੱਛਾ, ਇਹਦਾ ਜਿਹੜਾ ਨੌਜਵਾਨ ਮੁੰਡਾ ਬਿਲਕੁਲ ਛੋਟੀ ਉਮਰ ਹੈ ਔਰ ਉਹਨੇ ਪੰਜਾਬ ਦੇ ਕਿੰਨੇ ਰੰਗ ਫੜੇ ਨੇ। ਉਹ ਪਿੱਛੇ ਕੁੜੀ ਬੈਠੀ ਹੈ, ਮੈਨੂੰ ਵੇਖੀ ਲੱਗਦੀ ਹੈ ਕਿਤੇ। ਕਹਿੰਦੇ ਨਾ ਮੇਲੇ ਦੇ ਵਿੱਚ ਤੁਹਾਨੂੰ ਕੋਈ ਵੀ ਮਿਲ ਜਾਂਦਾ, ਆਪਣਾ ਦੀ ਕੁੰਭ ਦਾ ਮੇਲਾ ਨਹੀਂ, ਨਾ ਹੀ ਅਸੀਂ ਕਿਤੇ ਵਿਛੜੇ ਸੀ। ਇਹ ਮੇਰੀ ਕਲਾਸਮੇਟ ਆ ਕੁੜੀ, ਉਹ ਪਿੱਛੇ ਬੈਠੀ ਹੋਈ ਆ, ਇਹਦਾ ਨਾਮ ਮਨਜਿੰਦਰਪਾਲ ਕੌਰ ਆ ਅਤੇ ਇਹ ਕੁੜੀ ਸਾਹਿਤ ਨਾਲ, ਇਹਨੂੰ ਵੀ ਇਹਦਾ ਬੜਾ ਮੋਹ ਪਿਆਰ ਆ ਸਾਹਿਤ ਦੇ ਨਾਲ,
उपलब्ध होंगे ने। नहीं असी प्रदर्शनी लाउण आई सी ते फोटो किताबां अज खरीद रहे हैं। काफी बड़ी खूबसूरत प्रदर्शनी लाई हुई है तस्वीरां दी। जवाक बच्चा देखो किड्डा कंच दियां गोलियां हुण बंटे कहिंदे आ भाई दा कंच दियां गोलियां कहिंदे सीगे। आ सत्थ दा कह लो वी सत्थ दी फोटो आ। बजुर्ग बैठे हुए ने सियालां दा समां लोइया की बुकल मारी हुई है चादरे कुर्ते पाए हुए हैं मोडे ते दाती आ बाबे दे चेहरे दियाँ झुर रही कह लो बड़ा कुछ बयान कर रही ने। खेत में चलती हुई मोटर ते पानी अरविंदर ढिल्लों जी साढ़े नाल ने सो मेला घूम के देख रहे हैं। ये मैम सानू सच दसनगे? नहीं मैं सच नहीं दसूंगी। एक्चुअली सेक्स अब्यूज दे उपर एक किताब है, किताब है उधर छोटियां छोटियां कहानियां लिखिया गई ने। अच्छा। इन्हें की बिल्कुल सच ने सिर्फ उन्होंने पात्र बदले गए थे जगह बदली गई है छुपिया हुई कहानियां ने जिड़िया असीं कदे बाहर ही नहीं कढ के लैके आंदे। हाँ ज़्यादातर औसत जिहड़ा 7 साल तो 13 साल की उम्र होंदी इहदे च ज़्यादा फीमेल हर एक तकरीबन हर एक फीमेल अपनी अपनी लाइफ कदे ना कदे सैक्स अब्यूज जरूर महसूस करती है उहदे नाल कीता जांदा है तो उहदे उत्ते उह बेस्ड आ। कल ही मैं बुक खरीदी सी इहनां तो एक्चुअली खरीदी नहीं सी मैं बस पढ़न लग गई। अच्छा फ्री च पढ़ी सीगी? हाँ जी बिल्कुल। चलो कोई ना। अच्छा वैसे जिहड़ी इह गल कर रहे बड़ी सीरीयस गल आ 7 तों 13 साल के बच्चे ना सैक्सुअली मावां भी शर्म महसूस कर दियां ने। ते दूसरी चीज जिन्ने भी सैक्स अब्यूज हुंदे आ उह ज़्यादातर वड्डी उम्र दा बंदा करदा जी। ते इह वी इक एक बंदे दी मानसिकता हो जांदी है इहो जी कि उह आपदे घरां च तंदरुस्त मानसिकता किवें पैदा कीती जा सकदी है। देखो जिन्ना तुसीं खुल्लापन आपदे विचारां च लैके आओगे जिन्नियां चीज़ां नूं तुसीं असैप्ट कर लैंदे हो ना हाँ जी उत्थे फिर तुसीं झंझोड़ के नहीं रखदे आपदे आप नूं जी। ते सैक्स एक ऐसा विशा आ जिहदे बारे असीं गल नहीं करदे जिहदे बारे सानूं शर्म महसूस हुंदी है। असीं पर्दे पिछे तां बहुत कुछ करदे हाँ पर असी खुल के ये बारे गल नहीं करते हैं कि जिन्हों का सामना एक्चुअली बच्चों को करना पैदा छोटे बच्चों को करना पैदा ये बहुत वड्डी दिक्कत है साडे समाज की। बड़ा सीरीयस विषय छोया तुसी की कहना चाहोगे जी? असल मान साहब साहित्य ते सिक्ख्या दो अजिहियां चीज़ा जो हरेक समस्या का बेस ने साडी सिक्ख्या ते साडा साहित्य जब तक कि दो इन विषयों पर केंद्रित नहीं होंदा। तुसी कहंदे सी ना साहित्य किस तरह का पढ़िया जाए साहित्य जब तक समकाली परिस्थितियां समकाली समस्यावां समकाली लोगों दी जिहड़ियां मुश्किलां ने उन्हां दी निशानदेही नहीं करदे उदों तक साहित्य का कोई अर्थ नहीं रह जांदा जी। साहित्य ते सिक्ख्या दो अजिहे विशे आ जिन्हां नूं सानूं समाज दे विच वड्डी तब्दीली लिआउण वास्ते इस पासे ध्यान देना। जरूर पढ़नी चाहिए तौहीन यह मैं हले पढ़ी नहीं है मैनू अज ही एक्चुअली आए सी गैरी वो एक्चुअली किताब बारे गल करते सैक्स तो लिटरेचर नू जोड़िया गया ये रिलीजन नू भी जोड़िया गया पर अगर कोई भी इस किताब नू पढ़ता तो मैनू लगता शायद भी थोड़ा जिहा उन्होंने थॉट्स खुल सकते हैं। तो ये जिन्हें लिखी है वह हले 21 साल का हले उन्हें होना आ। क्या बात है जी बड़ी सोहनी किताब है ये तौहीन ਜਿਵੇਂ ਮੈਮ ਨੇ ਜ਼ਿਕਰ ਦੱਸਿਆ ਇਹ ਤੋਂ ਪਹਿਲਾਂ ਕਿਤਾਬ ਦਾ ਨਾਮ ਕੀ ਸੀ ਜਿਹੜਾ ਤੁਸੀਂ ਦੱਸ ਰਹੇ ਸੀਗੇ? ਇਹਦੇ ਤੋਂ ਪਹਿਲਾਂ ਦੋ ਕਿਤਾਬਾਂ ਹੋਰ ਨੇ ਸਾਡੇ ਘਰਾਂ ਦੇ ਵਿੱਚ ਆਂਢ ਗੁਆਂਢ ਆਸੇ ਪਾਸੇ ਛੋਟੇ ਬੱਚਿਆਂ ਨੂੰ ਸੈਕਸ਼ੂਅਲੀ ਅਬਿਊਜ਼ ਕੀਤਾ ਜਾਂਦਾ ਸੋ ਉਹਦੇ ਤੋਂ ਬਚਾਉਣਾ ਜੇ ਆਪਾਂ ਖੁਦ ਆਪਾਂ ਨੂੰ ਪਤਾ ਹੋਊਗਾ ਵੀ ਕਿੱਦਾਂ ਕਿੱਦਾਂ ਹੈ ਨਾ ਤਾਂ ਫਿਰ ਹੀ ਆਪਾਂ ਬੱਚਿਆਂ ਨੂੰ ਬਚਾ ਸਕਦੇ ਹਾਂ। ਇਹ ਕਿਤਾਬਾਂ ਨੇ ਜਿਹੜੀਆਂ ਇਹ ਮੈਮ ਦੱਸ ਰਹੇ ਨੇ ਸੋ ਇਹ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਇੰਨੀ ਛੋਟੀ ਉਮਰ 'ਚ ਇੰਨੀਆਂ ਕਿਤਾਬਾਂ ਲਿਖਣੀਆਂ ਨੇ ਗੰਭੀਰ ਕਿਤਾਬਾਂ ਲਿਖਣੀਆਂ ਨਾ ਬਹੁਤ ਵੱਡੀ ਗੱਲ ਹੁੰਦੀ ਹੈ ਅਤੇ ਜੇਕਰ ਕੋਈ ਵੀ ਪੜ੍ਹਨਾ ਚਾਹੁੰਦਾ ਵੈਸੇ ਕਿਤਾਬਾਂ ਸਭ ਤੋਂ ਮਹਿੰਗਾ ਮੁੱਲ ਜਿਹੜਾ ਸ਼ੌਂਕ ਹੁੰਦਾ ਸਭ ਤੋਂ ਮਹਿੰਗਾ ਹੁੰਦਾ ਹੈ ਪਰ ਜੇ ਕੋਈ ਪੜ੍ਹਨ ਵਾਲੇ ਪਾਸੇ ਲੱਗ ਜਾਵੇ ਤਾਂ ਮੈਨੂੰ ਲੱਗਦਾ ਵੀ ਉਹਦੀ ਜ਼ਿੰਦਗੀ ਹੋਰ ਵੀ ਸੋਹਣੀ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਤੁਸੀਂ ਖਿੱਚੀਆਂ ਨੇ ਤਸਵੀਰਾਂ? ਹਾਂਜੀ ਮੈਂ ਅਤੇ ਮੇਰਾ ਬ੍ਰਦਰ ਆਈ ਰਵਨ ਰਵਨ ਹਾਂਜੀ ਰਵਨ ਖੋਸਾ ਹਾਂਜੀ ਹਾਂਜੀ ਸੋ ਥੋੜ੍ਹਾ ਝਾਤ ਮਾਰ ਲਈਏ ਸਾਰਾ ਪੇਂਡੂ ਸੱਭਿਆਚਾਰ ਕਲਚਰ ਨੂੰ ਦਰਸਾਉਂਦੀਆਂ ਨੇ ਇਹ ਬੇਬੇ ਸਾਗ ਦੀ ਸੀਰਨੀ ਚੱਕੀ ਖੜੀ ਨੇ ਖੜੀ ਹੈ ਉਹ ਬੱਚੇ ਖੇਡ ਰਹੇ ਆ ਮੰਜਿਆਂ ਨੂੰ ਸਪੀਕਰ ਲੱਗੇ ਹੋਏ ਆ ਹਾਂਜੀ ਹਾਂਜੀ ਹੋਰ
सर असी इदा ही जो भी सू टाइम मिलता असं खेतों के निकलते हैं पिंड निकलते हैं जे आले दुआले हुंगारा कि मिल रहा इन्ना बहुत बहुत सोहना जी बहुत सोहना मिल रहा हुंगारा तो लोगों पसंद आ रही ने नवी नवी जो क्योंकि नव पादी है देखते वेखते लोग हम कि मंजे मंजे के उपर स्पीकर आप देखने बहुत घट मिलते हैं लोग जो देखते हैं पसंद करते हैं लोग बिल्कुल हाँ जी एक ना दौर से पहला जो कच्चिया कंधा होंदिया ना तो फोटो खिंचते तो पिछे ना लोई खेसी पाने कंध ढक देंगे अजकल कहते फोटो खिंचना कच्ची कंध लाते सो ओदा ही कच्चिया कंधा दियाँ पिंडा दियाँ मिट्टी जुड़िया हुई तस्वीर ने जिहड़ियां मतलब भी इन्होंने कैमरे च कैद कीतियां होईयां ने सो यह मेला तुहानू विखा रहे हैं तुर फिर के सो हुण आपां चलदे हां दलीप कौर टिवाणा जी दे घर दो मिनट उत्थे गल्लां करांगे लगदा पहुंच ही गए हैं ना जी आपां बिल्कुल बिल्कुल जी यही 12-20 है इधर यह 13-20 पिछे तुहाडे जिहड़ा घर है जी 13-20 यूनिवर्सिटी दे विच हुण तां इत्थे कोई फिलहाल होर रह रहा डॉक्टर दमनजीत संधु पर बहुत लंबा 13-20 है इत्थे दलीप कौर टिवाणा जी रहिंदे रहे आ पंजाबी साहित दी ओह हस्ती जिहदे करके पंजाबी यूनिवर्सिटी पटियाला दे नाल हमेशा एक जिक्र हुंदा दलीप कौर टिवाणा होना दा ये ओह 13-20 है जिथे उन्होंने जिंदगी दा एक लंबा सफर तय किया साहित दियां अनेकां पुस्तकां लिखियां जिहड़ियां इस बोहड़ दी छावें रची गईयां ये ओह फिजा है जिथे लंबा समा उन्होंने बताया ते अपना आखरी साह सी सिरजना दा कार्ज उन्होंने करिया यही ओह जगह आखरी समय तक इत्थे रहे ਇਹ ਬੋਰਡ ਨੂੰ ਵੇਖ ਕੇ ਐਂ ਲੱਗਦਾ ਕਿ ਪੰਜਾਬੀ ਸਾਹਿਤ ਦੇ ਵਿੱਚ ਵੀ ਉਹਨਾਂ ਦੀ ਬੋਰਡ ਵਰਗੀ ਸ਼ਾਨ ਸੀ ਬੜਾ ਉਹੋ ਜਿਹਾ ਹੀ ਰੁਤਬਾ ਸੀ ਬਿਲਕੁਲ ਸਹੀ ਕਿਹਾ ਤੁਸੀਂ ਪੰਜਾਬੀ ਸਾਹਿਤ ਦੇ ਵਿੱਚ ਜੇ ਕਿਸੇ ਔਰਤ ਨੂੰ ਪੰਜਾਬੀ ਸਾਹਿਤ ਦੀ ਬਾਬਾ ਬੋਹੜ ਕਹਿਣਾ ਹੋਵੇ ਜਾਂ ਬੇਬੇ ਬੋਹੜ ਕਹਿਣਾ ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਦਲੀਪ ਕੌਰ ਟਿਵਾਣਾ ਪੰਜਾਬੀ ਸਾਹਿਤ ਦੀ ਬੇਬੇ ਬੋਹੜ ਜੀ ਜੀ ਅੱਛਾ ਉਹਨਾਂ ਦੀਆਂ ਦੋ ਚਾਰ ਕਿਤਾਬਾਂ ਦੱਸ ਦਿਓ ਜਿਹੜੇ ਬੱਚੇ ਜਾਂ ਜਿਹੜੇ ਸਾਹਿਤ ਨਾਲ ਜੁੜੇ ਹੋਏ ਨੇ ਮੈਂ ਉਹਨਾਂ ਦੀਆਂ बहुत सारिया पुस्तक वैसे तो उन्होंने हर पुस्तक ही आप दे जिक्र योग है पर एक पुस्तक जिसनू सरस्वती पुरस्कार मिलता है हाँ जी कथा कहो उर्वशी उस पुस्तक दे राही मेरी उन्होंने एक सांझ जुड़ती है जी 590 पन्निया की जिहड़ी यह पुस्तक है कथा कहो उर्वशी जो उसनू साहित्य अकैडमी अवार्ड मिलता उस समय मैं पंजाबी ट्रिब्यून दे विच एक लेख लिखा सी चंगी लगी पुस्तक दे विच इस पुस्तक बारे ते मैडम टवाना होना दा जद मैनू मिले कहना सी कि मैनू यह लगता सी वी इह किसे बहुत वड्डी उम्र दे बहुत सियाने व्यक्ति ने लिखिया है ते साडी इस तरह सांझ बनदी है मैं इस पुस्तक दा जिक्र इस करके कर रहा इस पुस्तक नू 590 पन्निया दी इह पुस्तक है पर जदों तुसीं इस पुस्तक नू पढ़दे हो तां मैनू यह लगता है कोई उपनिषद कोई ग्रंथ साडा इतिहासक मतिहासक जिन्ना भी साहित है पढ़न दी लोड़ नहीं है थोनू पूर्व जन्म इस जन्म अगले जन्म ते मौत की है व्यक्ति इक्को समय किस तरह जिउंदे जी मरदा है ये सारिया परिस्थितियां दे विचों गुजरदा मैनू यह लगता हुंदा कि तुसी यह पुस्तक पढ़ते हुए पढ़न तो बाद एक तरह नाल इस तरह हल्का करदे हो कि जे तुसी कुछ इंसानियत दे तौर ते सोच रखदे हो तां मैनू यह लगता हुंदा कि थोड़ा चोला बदल नाल स्थिति हो जाती है जिस तरह की फिलोसफी जिस तरह का चिंतन इस पुस्तक दे राही होया कथा वैसे तो उन्हां दी तीन लोक से न्यारी कथा को होर विशी एहो पूछते हो तो सुनो एहो हमारा जीवना तुमरी कथा कही ना जाए तेरा कमरा मेरा कमरा पीले पत्तियां दी दास्तां कोई भी पुस्तक इह जी नहीं है जिस पुस्तक का जिक्र ना होया होवे असल दे विच ਉਹ ਇੱਕ ਅਜਿਹੀ ਸ਼ਖਸੀਅਤ ਸੀ ਜਿਸ ਬਾਰੇ ਨਾ ਸ਼ਬਦਾਂ ਵਿੱਚ ਕਿਹਾ ਜਾ ਸਕਦਾ ਨਾ ਜਿਸ ਨੂੰ ਸਮਝਿਆ ਜਾ ਸਕਦਾ ਉਹ ਇੱਕ ਜਿਉਂਦੀ ਜਾਗਦੀ ਉਹ ਸਕਾਰ ਮੂਰਤ ਸੀ ਜਿਸ ਨੂੰ ਜਿਹੜਾ ਉਹਨਾਂ ਦੇ ਨਾਲ ਨਿਭਿਆ ਜਿਹੜਾ ਉਹਨਾਂ ਦੇ ਨਾਲ ਤੁਰਿਆ ਜਿਸ ਨੇ ਉਹਨਾਂ ਦੀ ਛਾਂ ਮਾਨੀ ਉਹ ਵਿਅਕਤੀ ਹਮੇਸ਼ਾ ਵਾਸਤੇ ਉਹਨਾਂ ਦਾ ਹੋ ਕੇ ਰਹਿ ਗਿਆ ਸੋ ਅੱਜ ਦੇ ਇਸ ਪ੍ਰੋਗਰਾਮ ਵਿੱਚ ਤੁਸੀਂ ਸਾਡਾ ਸਾਥ ਨਿਭਾਇਆ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਮਾਨ ਸਾਹਿਬ ਇਸ ਗੱਲ ਲਈ ਕਿ ਤੁਸੀਂ ਮੇਰੀ ਯਾਦਾਂ ਦੀ ਇੱਕ ਵੱਡਾ ਜੋ ਸਰਮਾਇਆ ਸੀ ਉਸਨੂੰ ਦੁਬਾਰਾ ਅੱਜ ਇਸ ਯੂਨੀਵਰਸਿਟੀ ਦੇ ਵਿੱਚ ਆ ਕੇ ਦੁਬਾਰਾ ਮੇਰੇ ਚੇਤਿਆਂ 'ਚ ਇੱਕ ਫਿਲਮ ਵਾਂਗ ਮੇਰੇ ਅੱਖਾਂ ਸਾਹਮਣੇ ਲਿਆਂਦਾ ਅਤੇ ਇਹ ਮੁਲਾਕਾਤ ਹਮੇਸ਼ਾ ਮੇਰੇ ਵੀ ਚੇਤਿਆਂ 'ਚ ਯਾਦ ਸ਼ੁਕਰੀਆ ਜੀ ਸ਼ੁਕਰੀਆ ਇਹ ਸਨ ਅਰਵਿੰਦਰ ਢਿੱਲੋਂ ਜੀ ਜਿਨ੍ਹਾਂ ਨੇ ਜਿਨ੍ਹਾਂ ਦੇ ਨਾਲ ਆਪਾਂ ਯੂਨੀਵਰਸਿਟੀ ਦਾ ਮੇਲਾ ਘੁੰਮ ਕੇ ਵੇਖਿਆ
ਆਪਾਂ ਵੱਡੇ ਵੱਡੇ ਸਾਹਿਤਕਾਰਾਂ ਬਾਰੇ ਜਾਣਿਆ ਅਤੇ ਅਖੀਰ ਦੇ ਵਿੱਚ ਦਲੀਪ ਕੌਰ ਟਿਵਾਣਾ ਜੀ ਦੇ ਘਰ ਦੇ ਸਾਹਮਣੇ ਆ ਕੇ ਉਹਨਾਂ ਬਾਰੇ ਗੱਲਾਂ ਬਾਤਾਂ ਵੀ ਕਰੀਆਂ। ਸੋ ਅੱਜ ਦੇ ਪ੍ਰੋਗਰਾਮ ਸਾਹਿਤਕ ਤੰਦਾਂ ਵਿੱਚ ਇੰਨਾ ਹੀ, ਫਿਰ ਕਦੇ ਕਿਸੇ ਹੋਰ ਸਾਹਿਤਕਾਰ ਨਾਲ ਸਾਹਿਤ ਦੀ ਤੰਦ ਪਾਵਾਂਗੇ। ਤਦ ਤੱਕ ਜੁੜੇ ਰਹੋ ਜਸ ਪੰਜਾਬੀ ਦੇ ਨਾਲ, ਸਾਹਿਤ ਦੇ ਨਾਲ। ਆਪਣਾ ਰੱਖੋ ਖਿਆਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।